کری ہاتھ کھڑے کر کے دسی بھی شاید ہی کسی ٹیم نے کیا ہو گولو ساڈے والوں کھیڈے پر اے سال گولو تے پرماتما دی مہر ہو گئی اج ہرک ٹیم گولو نو پوچھدی ہے بھی گولو ساڈے والوں کھیڑ دنیا چڑھتے نو سلامہ کردی ہے چھٹتے نو کون پوچھتا کبڈی بھی یہو جی ہے لائک بنے گولو نہ جو کھیڑ میدان ڈالے والا لڑکیا ناگ کوڈیاں والا کہندے اج کال جی میرے آ کوڈی کا تالا ناگ ایتھے رکھ تالے کول منجی نے داڑی نے لشکے تو پیجو بجلی کالے کول منجی نے داڑی ان لشکے تو پیجو بجلی رسول پوری کبڈی پاؤن کے لیے بہت ہوا پھر میدان کے سردارا کا پیڈا رسول پور پیڈ کا سیگا کبڈی پاؤں لوگ پیار نہ چڑی کہتے ہیں کہ بابا چڑیا نو آخا کتوں بولو نہیں کتوں پیار والا جنگل فرولو نہیں میں تو چڑیا نو آخا کتوں بولو نہیں ادھر دو گرپ گجر والے پیڈ کا جیتا ڈر سی گل بن گئی میرے بچوں کرپالے سال نے کہندے بھی ناظر جو پاکستان دی دھرتی تے مریخیاں کھیڈے ہے جی تو گل کیتی سی لکھے دی آنندپور صاحب وہ ہاتھ ویکھے تے کرپالے صاحب دے کہندے پاکستان دی دھرتی تے ہاتھ ویکھے سی کرپالا صاحب گرو گرنتھ صاحب دی بانی پڑھن والا جافی آپ کبڈی کے گراؤنڈ دیکھا گے یہ گڑ کا پیر منیا گیا وہ تو بنے بھیم کی پائی سے کبڈی میں جڑیے کھیل میدان ماڑو کے پنڈ کا جتوں کا جیون وہ تو بنے کھیل میدان بٹر پنڈ کی ٹیم کے درمیان چلتا ہوا کبڈی کا مقابلہ ایتھے رکھ میری سان واہ میرے ویر لمبی سیٹی مار مترا ڈل بھل گئی موڑ تو آ کے لمبی سیٹی مار متر ہے کچھ بھی ہو سکتا دونوں ٹیم سر رہی ہیں گرو گٹ فٹ کے جی جسا لاؤ سندر کہتا آپ مان سرمان دے دیں گے جن بھی گٹ فٹ کے جسے لاگ گا گرو گجر والے پنڈ کا بوٹے نے گل کی سی کرپالے صاحب کی میں پوچھا انہوں نے ساتھ کیوں کہتے ہیں کہ جب کرپالا گٹ فٹتا سا تو گٹ کافی دیر دکھتا رہتا سی لوگ کہتے سی کوئی رب کی طاقتوں کے دنیا نو تا کرپالا صاحب کہتے سی چل بھی بھائی وہاں تاری کبڈی ادھر دیکھو بچوں سنگھ نے بیٹے کی پہلی کبڈی ادھر چار جاتی گوٹر پیڈ میں چار دنوں کون بلے بلے کرارے کر رہی ٹیم دے ادھر منڈا چوکے دھرتی نہ لگ گیا ادھر گو کٹ کری سربالا کرے گا بڑی بڑی وے جب ککڑ وگو فڑ کے تیری دھوڑ بروڑی وے جب ککڑ وگو فڑ کے تیری دھوڑ بروڑی وے ادھر کہہ رہے گگو کا ڈالا پنڈ ہے لا تکڑا جسا بہت تکڑا پوائنٹ جوڑیا ادھر دیکھو سیرا رسول پوری آ کبڈی گولا ہوا مان سرمان بول کے جی گول گٹ فٹ کے جفا لاوے گا پوری بلے والے آ ادھر دیکھو تین جاتی ارد کر رہے ہیں آ کہہ گجر والے پنڈ کا ٹرائی کر رہا گول گجر والے پنڈ کا کبڈی بھیڑ دی تے بیک تے یار اوبری آنے والا لا ٹیم اس میں کبڈی پانڈ لی بعد آیا لائٹاں والے بائی کا تہ دلو گگل کا دھنواد ہے کھیل میدان بھی دیکھا گے لائٹاں کی دودھیا روشنی بھی کبڈی کے میچ کروائے آ رہے ہیں پوری پربندھ کمیٹی خوشار دھیر دی اس میں بنے میئر ہے سنت بابا فتح سنگھ والی اپار کرپا سادھو رہتے جگ چ بگانے بن کے ہندے ہیریا تو مہنگے رہتے آنے بن کے لاؤ ادھر بنے ڈبل ٹیک ٹیکنیکل پوائنٹ جہاں گالب کا دلا کہتا ہے بھی پوائنٹ مارو کے بھی بھیم دے اپنے حصے میں جوڑ رہا ہے فتح گڑھ کا منڈا ساڈے ویر ریشم سنگھ جی مستری صاحب بڑے مایا کے کفے پوڈے کرتے ہیں پنجابی ماں بولوں کو خوش ہو کے جوتی کا فتح گڑھ پنڈ ہے کہندے جنیر کے ٹورنامنٹ کا سکوٹر یہ تو لا کبڈی کے گراؤنڈ دیکھا گے دو ببر شیر پڑتے ہیں کبڈی کے گراؤنڈ ایتھے نہیں ریسا مل رہی یہ دھرتی دیش پنجاب کی جتھے پیدا ہوا نانک پیر جتھے ویریاں دے سر وڑدی یودھیاں دی شمشیر جتھے بھنا سکھا منگدیاں کہ جگ جگ جیون ویر جتھے لش لش کرن جوانیاں شریر جتنے لش لش کر جوانی کر شریر لو سامنے جگدیت بھیم اس ویلے کبڈی کبڈی کرتا ہوا کھیل کے میدان ادھر کہتے ٹارے والے نے بھی میلا لوٹن والی گل کی ہے چارے کے ٹارے جافی بڑے تیز بڑے تیز ترار جافی ہے پال سنگھ چیئرمین صاحب سردار جسویر سنگھ میمبر پنچایت بڑے مایا کے گفے پیڈے کرتے ہیں بہت بڑا دھنواد یہ ناجر سردار کے پنڈ کا کھلاڑی کہ دلا جمیا کہندے یارو نمبردار کالو جمیا کہندے یارو گھر سردار موٹا کنارا کھیڑتا کبڈی نالے لئی فردا سرپنچی
ਬਿੱਟੂ ਦੇ ਨਾਲ ਦੀ ਯਾਰ ਉਹ ਫਾਸਟ ਹੋ ਰਹੀ ਆ ਕੈਂਚੀ ਉਧਰਲੇ ਬੰਨੇ ਐਨਗੜ ਦਾ ਬਗੀਚਾ ਕਬੱਡੀ ਦਾ ਅਣਥੱਕ ਯੋਧਾ ਮੇਰੇ ਖੇਡ ਮੈਦਾਨ ਵਿੱਚ ਇਹ ਨਾਜੋ ਨੇ ਵੀ ਕਹਿੰਦੇ ਗਰੀਬੀ ਨੂੰ ਰੱਜ ਕੇ ਹਰਾਇਆ ਰੱਜ ਕੇ ਹਰਾਇਆ ਅੱਜ ਪਰਮਾਤਮਾ ਦੀ ਮਿਹਰ ਹੈ ਖੇਡ ਮੈਦਾਨ ਵਿੱਚ ਇਹਦੇ ਸਾਰਾ ਸਾਹਿਬ ਕਹਿੰਦੇ ਬਲਕਾਰ ਸਿੰਘ ਜੀ ਸਰਪੰਚ ਕਬੱਡੀ ਵਿੱਚ ਕਹਿੰਦੇ ਗਰਾਊਂਡ 'ਚ ਕਬੱਡੀਆਂ ਪਾ ਕੇ ਗਏ ਹੈ ਗਰਾਊਂਡ 'ਚ ਕਬੱਡੀਆਂ ਪਾ ਕੇ ਗਏ ਹੈ ਜਿਹਦਾ ਜੱਦੀ ਪਿੰਡ ਹਿਰਦੇ ਵਾਲਾ ਇਹ ਨੌਜਵਾਨ ਦੇ ਵੀ ਪਰਮਾਤਮਾ ਦੀ ਮਿਹਰ ਹੋ ਗਈ ਹੈ ਮੈਂ ਵੀ ਖੋਸਿਆਂ ਵਾਲਾ ਕਰ ਗੱਲ ਨੌਜਵਾਨਾਂ ਇੱਧਰ ਵੇਖੋ ਸਭ ਨੇ ਧੱਕਣਾ ਬੱਡੂਵਾਲ ਦੀ ਧਰਤੀ ਦਾ ਨੌਜਵਾਨ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਖੇਡ ਦੇ ਮੈਦਾਨ ਦੇ ਵਿੱਚ ਵੇਖਾਂਗੇ ਚਾਰ ਜਾਫੀਆਂ ਵਿੱਚ ਪਾਉਣ ਜਾਫੀ ਜੱਫਾ ਲਾ ਕੇ ਬੱਲੇ ਬੱਲੇ ਕਰਾਵੇਗਾ ਆਪਣੀ ਟੀਮ ਦੇ ਲਈ ਪੈਂਦੀ ਕਬੱਡੀ ਫੇਰੀ ਆ ਦੂਰੀ ਆ ਉੱਧਰ ਵੇਖੋ ਤਿੰਨ ਜਾਫੀ ਪੁੱਟਰ ਨੇ ਚੌਥਾ ਕਹਿੰਦੇ ਡਾਲੇ ਪਿੰਡ ਦਾ ਉੱਧਰ ਗੁੱਗੂ ਡਾਲੇ ਵਾਲਾ ਪੰਜਾਬ ਦੇ ਕਬੱਡੀ ਕੱਪਾਂ ਦੇ ਉਹ ਟੀਮ ਲਈ ਖੇਡਦਾ ਜਿਹਦੇ ਵੱਲੋਂ ਬੀਤੇ ਨੇ ਬੱਲੇ ਬੱਲੇ ਕਰਵਾਈ ਆ ਉੱਧਰ ਵੇਖੋ ਸਭ ਨੇ ਨੌਜਵਾਨ ਤਕੜਾ ਬਹੁਤ ਤਕੜਾ ਪੁਆਇੰਟ ਜੋੜਦਾ ਅੱਜ ਖੋਸਾ ਰਣਧੀਰ ਦੀ ਟੀਮ ਨੇ ਸਿਰਾ ਕਰਵਾਇਆ ਧਰਤੀ ਤੇ ਕਿਉਂਕਿ ਮੈਚ ਲੱਗਾ ਖੱਕਰ ਝੰਡੇ ਦੇ ਨਾਲ ਤੇ ਦੁਨੀਆ ਖੜੀ ਰੱਖਦੀ ਸੀ ਦੁਨੀਆ ਖੜੀ ਰੱਖਦੀ ਸੀ ਬਹੁਤ ਸਭ ਨੇ ਜੋਗੀ ਫਤਿਹਗੜ੍ਹ ਵਾਲਾ ਉੱਧਰ ਕਹਿੰਦੇ ਕਬੱਡੀ ਦਾ ਮਾਸਟਰ ਬਗੀਚਾ ਇੰਦਗੜੀਆ ਲਾ ਤਕੜਾ ਜੱਫਾ ਪੁਆਇੰਟ ਜੋੜਦਾ ਬਗੀਚਾ ਇੰਦਗੜੀਆ ਬਹੁਤ ਤਕੜਾ ਪੁਆਇੰਟ ਜੋੜਦਾ ਹੋਇਆ ਕਰ ਮਿਹਨਤ ਕਮਾਇਆ ਪਾਇਆ ਨੇ ਕਬੱਡੀ ਵਾਲਾ ਟੀਚਾ ਦੁਨੀਆ ਦਾ ਸਟਾਰ ਹੋ ਗਿਆ ਇੰਦਗੜ੍ਹ ਦਾ ਬਗੀਚਾ ਕਰ ਮਿਹਨਤ ਪਾਇਆ ਕਬੱਡੀ ਵਾਲਾ ਟੀਚਾ ਇਹ ਨੌਜਵਾਨ ਨੇ ਮਿਹਨਤ ਕਰਕੇ ਕਬੱਡੀ ਦਾ ਟੀਚਾ ਪਾਇਆ 2007 ਦਾ ਸਾਲ ਬਾਜੇ ਖਾਨ ਦਾ ਖੇਡ ਸਟੇਡੀਅਮ ਪਹਿਲਾਂ ਮਾਨਸਾ ਨਾਲ ਬੁਲਟ ਮੋਟਰਸਾਈਕਲ ਦਾ ਉਧਰਲੇ ਬੰਨੇ ਗੱਡੀਆਂ ਦੇ ਮਾਨਸਾ ਨਾਲ ਮਾਣੋ ਕਹਿੰਦੇ ਭੀਮ ਦਾ ਕਹਿੰਦੇ ਰਾਤੇ ਦੇ ਕਬੱਡੀ ਟੂਰਨਾਮੈਂਟ ਦੇ ਸਵੈਟ ਗੱਡੀ ਨਾਲ ਮਾਨ ਸਨਮਾਨ ਹੋਇਆ ਮੇਰੇ ਵੀਰੋ ਇਹ ਹੈ ਭੀਮ ਮਾਣੋਕੇ ਦੀ ਧਰਤੀ ਦਾ ਉਧਰਲੇ ਬੰਨੇ ਖੇਡ ਮੈਦਾਨ ਵਿੱਚ ਦੇਖਾਂਗੇ ਮਾੜਾ ਖੇਡ ਕੇ ਖਿਡਾਰੀ ਹੁੰਦਾ ਤਕੜਾ ਕਿ ਤਕੜਾ ਨਹੀਂ ਸਿੱਧਾ ਜੰਮ ਸਕਦਾ ਰਾਤੋ ਰਾਤ ਜਿਹੜਾ ਬੰਨੋ ਫਿਰੇ ਸਟਾਰ ਉਹ ਬੰਦਾ ਰਹਿੰਦਾ ਨੀ ਕਿਸੇ ਕੰਮ ਦਾ ਲੀਲਾ ਵਾਲਾ ਮੋਹਣਾ ਗੱਲ ਸੱਚ ਲਿਖਦਾ ਹੌਲੀ ਹੌਲੀ ਬੰਦਾ ਪੌੜੀ ਚੜ੍ਹ ਨਹੀਂ ਸਿੱਖਦਾ ਹੌਲੀ ਹੌਲੀ ਬੰਦਾ ਪੌੜੀ ਚੜ੍ਹ ਨਹੀਂ ਸਿੱਖਦਾ ਪਹਿਲਾਂ ਬਜੀ ਕਬੱਡੀ ਖੇਡੀ ਜਾਂਦੀ ਹੈ ਫਿਰ ਇੱਕ ਪਿੰਡ ਓਪਨ ਫਿਰ ਅਕੈਡਮੀਆਂ ਵਿੱਚ ਪ੍ਰਵੇਸ਼ ਕਰਦੇ ਖਿਡਾਰੀ ਫਿਰ ਜਹਾਜ ਦੇ ਝੂਟੇ ਮਿਲਦੇ ਜਿਹੜਾ ਕੈਨੇਡਾ ਖੇਡਦਾ ਡਾਲਰ ਮਿਲਦੇ ਜਿਹੜਾ ਇੰਗਲੈਂਡ ਖੇਡਦਾ ਪਾਉਂਡ ਮਿਲਦੇ ਜਿਹੜਾ ਯੂਰਪ ਖੇਡਦਾ ਯੂਰੋ ਮਿਲਦੇ ਜਿਹੜਾ ਦੁਬਈ ਖੇਡਦਾ ਗ੍ਰਾਮ ਮਿਲਦੇ ਜਿਹੜਾ ਮਲੇਸ਼ੀਆ ਖੇਡਦਾ ਰਿੰਗਟ ਮਿਲਦੇ ਤੇ ਜਿਹੜਾ ਭਾਰਤ 'ਚ ਖੇਡਦਾ ਉਹਨੂੰ ਰੁਪਈਏ ਮਿਲਦੇ ਅੱਜ ਖੋਸਾ ਰਣਧੀਰ ਵਾਲਿਆਂ ਨੇ ਰੁਪਈਏ ਰੇੜੇ ਹੈ ਤੇ ਨਾਲ ਕਹਿੰਦੇ ਵਾਸ਼ਿੰਗ ਮਸ਼ੀਨਾਂ ਦਿੱਤੀਆਂ ਜਾ ਰਹੀਆਂ ਇੰਤਜ਼ਾਰ ਰਹੇਗਾ ਦੁਨੀਆ ਨੂੰ ਫਾਈਨਲ ਮੈਚ ਦਾ ਵੀ ਕੌਣ ਬੈਸਟ ਹੋਣਗੇ ਧਰਤੀ ਤੋਂ ਕਿਹਨੂੰ ਮੁਬਾਰਕਾਂ ਮਿਲਣਗੀਆਂ ਕਿਹਨੂੰ ਵਧਾਈਆਂ ਮਿਲਣਗੀਆਂ ਜਗਬੀਰ ਸਿੰਘ ਭੀਮ ਕਬੱਡੀ ਪਾਉਣ ਦੀ ਤਿਆਰੀ ਕਰਦਾ ਹੋਇਆ ਉਹ ਖੇਡ ਦੇ ਮੈਦਾਨ ਦੇ ਵਿੱਚ ਆਪਾਂ ਦੇਖਾਂਗੇ ਕਿ ਟੀਵੀ ਅਖਬਾਰਾਂ ਵਿੱਚ ਨਾ ਬੋਲਦਾ ਇੱਕ ਜਗ੍ਹਾ ਨਹੀਂ ਥਾਂ ਥਾਂ ਬੋਲਦਾ ਕਿਹਦਾ ਪੁੱਤ ਕਿਹਦਾ ਪੋਤਾ ਯੋਧਿਆ ਤੇ ਚੰਡਿਆ ਕਿਹੜੇ ਕੋਚ ਮਹਾਨ ਦਾ ਪੁੱਤ ਜਿੰਨਾ ਨਾਮਾਂ ਦੇ ਕਬੱਡੀ ਖੇਡਦੇ ਨਾਮ ਹੋ ਜਾਏ ਉੱਚਾ ਜਾ ਰੁਖਾਣ ਦਾ ਹੁੰਦਾ ਇੱਕ ਬੰਨੇ ਨੌਜਵਾਨ ਮਾਣੋਕੇ ਦੀ ਧਰਤੀ ਦਾ ਭੀਮ ਤਿਪ ਤਿਪ ਕਰਕੇ ਚੁੰਦਾ ਆ ਪਸੀਨਾ ਖਾਧੀ ਹੋਈ ਖੁਰਾਕ ਚੋਵੇ ਤਿਪ ਤਿਪ ਕਰਕੇ ਪਸੀਨਾ ਉਧਰਲੇ ਬੰਨੇ ਦੁਨੀਆ ਦਾ ਮਹਾਨ ਗੱਜਣ ਵਾਲੀ ਦੀ ਧਰਤੀ ਦਾ ਗੋਲੂ ਜਿਹਨੂੰ ਕਹਿੰਦੇ ਗ੍ਰਿਪ ਕਬੱਡੀ ਦਾ ਨਗੀਨਾ ਜਿਹਨੂੰ ਕਹਿੰਦੇ ਗ੍ਰਿਪ ਕਬੱਡੀ ਦਾ ਨਗੀਨਾ ਲਓ ਫਤਿਹਗੜ੍ਹ ਦਾ ਮੁੰਡਾ ਕਹਿੰਦੇ ਸਕੂਟਰ ਗੋਇੰਦਾ ਹੋਊਗਾ ਇਹ ਨੌਜਵਾਨ ਦਾ ਖੇਡ ਮੈਦਾਨ ਵਿੱਚ ਦੇਖਾਂਗੇ ਬਣ ਜਾਂਦੀ ਜਦੋਂ ਸਬਜ਼ੀ ਤੇ ਸਿੱਧੀ ਮਾਰਦਾ ਕੁੱਕਰ ਜਨੇਰ ਦੇ ਕਬੱਡੀ ਕੱਪ ਦੇ ਜਿੱਤ ਰਿਹਾ ਨੇ ਸਕੂਟਰ ਇਹ ਹੈ ਇਕਬਾਲ ਸਿੰਘ ਗਿੱਲ ਮੇਰੇ ਵੀਰੋ ਇੱਥੇ ਰੱਖ ਨਹੀਂ ਰੀਸਾ ਮੇਰੇ ਵੀਰ ਕਦੇ ਉੱਤੇ ਕਦੇ ਥੱਲੇ ਕਦੇ ਪੂਰੀ ਬੱਲੇ ਬੱਲੇ ਕਦੇ ਤਾਂ ਸੁਨਾਲੇ ਸਾਥੋਂ ਜਾਂਦੇ ਲੋਟ ਨਹੀਂ ਕਦੇ ਪੱਲੇ ਕੱਖ ਨਾਲ ਕਮਾਈਆਂ ਰਹਿੰਦੀਆਂ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ ਕਿ ਸਦਾ ਨਹੀਂ ਇਹ ਬੰਦਿਆਂ ਚੜ੍ਹਾਈਆਂ ਰਹਿੰਦੀਆਂ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ ਕਿ ਸਦਾ ਨਹੀਂ ਇਹ ਬੰਦਿਆਂ ਚੜ੍ਹਾਈਆਂ ਰਹਿੰਦੀਆਂ ਹਾਲਾਤ ਇੱਕੋ ਜਿਹੇ ਨਹੀਂ ਰਹਿੰਦੇ ਦੁਨੀਆ ਜਾਣਦੀ ਹੈ ਬਹੁਤ ਸਭ ਨੇ ਦੇਖੋ ਨੌਜਵਾਨ ਦੀ ਪੈਂਦੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਉਧਰ ਚਾਰ ਜਾਫੀ ਉਹ ਹੀ ਜਾਫੀ ਗੋਲੀ ਤੇ ਸਿੱਟ ਕੇ ਕਿੱਕਰ ਦਾ ਝਾਫਾ ਨਹੀਂ ਮੁੰਡਿਆਂ ਨੇ ਰੋਲ ਰੱਖਦੀ ਇੱਕ ਗਿੱਧੇ ਵਿੱਚ ਕੁੜੀਆਂ ਬੋਲੀ ਪਾਉਂਦੀਆਂ ਹੁੰਦੀਆਂ ਮੈਂ ਤੇ ਟੋਲਿਆ ਮਰ ਕੇ ਗੱਲ ਕਹਿੰਦੇ ਵੀ ਫੁੱਲ ਦੇ ਗੁਲਾਬ ਦੇ ਆ ਜਾ ਨਦੀ ਵਿੱਚ ਤਰਕੇ ਲੋਕ ਤਾਂ ਕਹਿੰਦੇ ਕਾਲਾ ਪੀਲਾ ਮੈਂ ਸੀ ਟੋਲਿਆ ਮਰ ਕੇ ਫੁੱਲ ਦੇ ਗੁਲਾਬ ਦੇ ਆ ਜਾ ਨਦੀ ਵਿੱਚ ਤਰਕੇ ਫੁੱਲ ਦੇ ਗੁਲਾਬ ਦੇ ਆ ਕਿ ਬੋਲੀ ਹੋਰ ਪੈਂਦੀ ਹੁੰਦੀ ਆ ਖੋਸਿਆਂ ਵਾਲਿਆ ਬਾਰੀ ਬਰਸੀ ਖੱਟਣ ਗਿਆ ਸੀ ਖੱਟ ਕੇ ਲਿਆਂਦਾ ਤਾਲਾ ਕੇ ਬਾਪੂ ਦੇ ਪਸੰਦ ਆ ਗਿਆ ਮੁੰਡਾ ਰੋਹੀ ਦੀ ਕਿੱਧਰ ਤੋਂ ਕਾਲਾ ਕੇ ਬਾਪੂ ਦੇ ਪਸੰਦ ਆ ਗਿਆ ਮੁੰਡਾ ਰੋਹੀ ਦੀ ਕਿੱਧਰ ਤੋਂ ਕਾਲਾ ਇਹ ਗੱਲ ਸੱਚ ਹੈ ਉਮਰੀ ਵਾਲੇ ਵਾਲਿਆ ਵੀ ਜੇ ਦੁਨੀਆ ਦੇ ਕਾਲਾ ਰੰਗ ਹੈ ਦੁਨੀਆ ਗੋਰੇ ਦੀ ਕਦਰ ਤਾਂ ਹੀ ਕਰਦੀ ਹੈ ਜੇ ਕਾਲਾ ਰੰਗ ਹੈ ਜੇ ਕਾਲਾ ਨਾਂ ਦਾ ਉਹਨਾਂ ਦੇ ਗੋਰੇ ਵਿੱਚ ਸਮਾਪਤ ਲੈ ਵੀ ਬਾਈ ਦੱਸੀ ਪਾਉਣ ਦੱਸੀ ਇੱਕ ਵਾਰੀ ਜੇ ਮੈਚ ਦਾ ਸਵਾਲ ਆ ਇੱਕ ਵਾਰੀ ਪਾਰੀ ਖੋਸਿਆਂ ਵਾਲੇ ਖੁੱਲ ਕੇ ਮਾਰ ਦਿਓ ਯਾਰ ਲੈ ਬਾਈ ਦੱਸੀ ਮੈਂਬਰ ਸਾਹਿਬ ਥੋੜਾ ਲੱਗ ਗਿਆ ਜੋ
ਕਿਹੜੀ ਟੀਮ ਦੇ ਕਿੰਨੇ ਪੁਆਇੰਟ ਹੈ, ਕਿਆਸੇ ਕਿਤੇ ਹੋਰ ਲੱਗੇ ਸੀ। ਸਾਡੇ ਨਾਲ ਪੁਆਇੰਟ ਐਂਡਗੜ੍ਹ ਦੀ ਟੀਮ ਦੇ ਤੇ 11 ਪੁਆਇੰਟ ਜਿਹੜੇ ਮੈਚ ਦੇ ਹੋ ਗਏ ਹੈ। ਬੁੱਟਰ ਦੀ ਟੀਮ ਨੇ ਮੇਰੇ, ਬੁੱਟਰਾਂ ਦੀ ਟੀਮ ਇਸ ਮੈਚ ਦੇ ਵਿੱਚੋਂ ਜਿੱਤ ਰਹੀ ਹੈ, ਬੁੱਟਰਾਂ ਦੀ ਟੀਮ ਨੇ ਮੈਚ ਜਿੱਤ ਲਿਆ। ਅਗਲਾ ਜਿਹੜਾ ਮੈਚ ਮਾਲਾ ਤੇ ਖੋਸੇ ਰਣਧੀਰ ਦਾ, ਅੱਜ ਕਹਿੰਦੇ ਬੈਟ ਰੇਡ ਯਾਫੀ ਨੂੰ ਵਾਸ਼ਿੰਗ ਮਸ਼ੀਨਾਂ ਦਿੱਤੀਆਂ ਜਾ ਰਹੀਆਂ, ਵਾਸ਼ਿੰਗ ਮਸ਼ੀਨਾਂ ਦਿੱਤੀਆਂ ਜਾਣਗੀਆਂ ਜਿਹੜੇ ਰੈਸਟ ਆਉਣਗੇ। ਉਧਰ ਸ਼ਿੰਦਰ ਨੇ ਬਾਰਸ ਨਾਲ ਲਾਏ ਸਨ, ਪਰ ਬਾਅਦ ਦੇ ਵਿੱਚ ਗੁਰੂ ਤੋਂ ਗੁੱਟ ਫੜ ਕੇ ਜੱਫਾ ਨਹੀਂ ਲੱਗਾ ਸ਼ਿੰਦਰ ਨੂੰ, ਤੇ ਕਾਲੇ ਨੂੰ ਵੀ ਕਹਿੰਦੇ ਅਗਲੇ ਸਾਲ ਫਰਿੱਜਾਂ ਦਿੱਤੀਆਂ ਜਾਣੀਆਂ। ਅੱਜ ਮੇਲ ਵੀ ਪਾਈ ਗਈ ਹੈ ਬੁੱਟਰ ਬੂਟੇ ਬੁੱਟਰ ਨੂੰ ਗਰਾਊਂਡ ਦੇ ਵਿੱਚ ਹੀ ਬਿਠਾ ਮੇਰਾ ਵੀਰ ਬੁੱਟਰ ਵਾਲਿਆਂ ਨੂੰ। ਲੈਵੀ ਹੀਰੋ ਸਾਹਿਬ ਪਲੇਅਰ ਕਹਿੰਦੇ ਵੀ ਲੰਗੋਟੇ ਢਿੱਲੇ ਕਰਕੇ ਫੇਰ ਆ ਗਏ ਗਰਾਊਂਡ ਵਿੱਚ। ਦਰਸ਼ਕ ਵੀਰੋ, ਜੇ ਮੈਂ ਗੱਲ ਸੱਚ ਕਹੀ ਸੀ ਵੀ ਕਬੱਡੀ ਨੀ ਕਿਸੇ ਨੇ ਜਿੱਤੀ, ਇੱਕ ਵਾਰੀ ਤਾੜੀ ਮਾਰ ਕੇ ਦੱਸੋ ਵੀ ਇਹ ਗੱਲ ਸੱਚ ਆ ਕੇ ਝੂਠ ਆ। ਕਬੱਡੀ ਨੀ ਬਾਈ ਕਿਸੇ ਨੇ ਜਿੱਤੀ, ਜਿੱਤਣ ਜਿੱਤਣ ਕਰਦਾ ਏ, ਕਦੇ ਹਾਰ ਵੀ ਮਨ ਸ਼ਰੀਰਾ, ਜਿੱਤਣ ਦਾ ਮੁਲ ਕਬੱਡੀ ਪੈਂਦਾ, ਹਾਰਨ ਦਾ ਮੁਲ ਹੀਰਾ, ਕਿਉਂਕਿ ਹਾਰਾਂ ਨਸੀਬ ਖਿੜੇ ਮੱਥੇ ਕਬੂਲ ਕਰਕੇ ਫੇਰ ਹੀ ਜਿੱਤੀ ਜਾਂਦੀ ਹੈ ਕਬੱਡੀ। ਪਰ ਸਮਾਂ ਆਉਂਦਾ ਪਲੇਅਰ ਦਾ, ਅੱਜ ਤਕੜਾ ਹੈ, ਅੱਜ ਇੱਥੇ ਮਾੜਾ ਖੇਡੂਗਾ ਕੋਈ ਗੱਲ, ਕਿਤੇ ਪਾਸੇ ਤਕੜਾ ਖੇਡੂਗਾ। ਤਾਂ ਜਲਦੀ ਨਾਲ ਮਾਲਾ ਤੇ ਖੋਸਾ ਰਣਧੀਰ, ਅੱਜ ਬੀਤਾ ਕਹਿੰਦੇ ਕੈਨੇਡਾ ਦੇ ਵਿਨੀਪੈਗ ਸ਼ਹਿਰ ਦੇ ਵਿੱਚ ਬੈਠਾ ਹੈ, ਇੱਥੋਂ ਦਾ ਕੋਕਾ ਵੀ ਕਬੱਡੀ ਦਾ ਸਟਾਰ ਰਿਹਾ, ਇਸ ਨਗਰ ਦੇ ਪੁਰਾਣੇ ਪਲੇਅਰ ਵੀ ਕਬੱਡੀ ਦੇ ਹੀਰੋ ਰਹੇ ਹੈ। ਸਾਰੇ ਪਲੇਅਰ ਨੂੰ ਆਪਾਂ ਧੰਨਵਾਦ ਕਰਾਂਗੇ, ਸਾਰੇ ਨਗਰ ਦਾ, ਪੰਚ ਸਰਪੰਚਾਂ ਦਾ, ਉਹਨਾਂ ਦਾਨੀ ਸੱਜਣਾਂ ਦਾ। ਜਲਦੀ ਵਿਸਲ ਮਾਰੋ ਜੀ, ਜਿਹਨਾਂ ਨੇ ਮਾਇਆ ਦੇ ਗੱਫੇ ਕਬੱਡੀ ਟੂਰਨਾਮੈਂਟ ਲਈ ਕੋਟੇ ਕੀਤੇ ਹੈ। ਗੱਲ ਸੱਚੀ ਸੱਚਿਆਂ ਦੀ, ਦੱਬ ਕੇ ਬਾਹੀਏ, ਰੱਜ ਕੇ ਖਾਈਏ, ਥੋੜਾ ਖਾਈਏ ਖਰਚ ਲਈਏ, ਥੋੜਾ ਦਾਨ ਬਣਦੇ ਲਾਈਏ, ਬੇ ਸ਼ੁਕਰੇ ਨਾ ਹੋਈਏ, ਕਿਸੇ ਦੀ ਯਾਰ ਮਾਰ ਨਾ ਕਰੀਏ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਵੋਟ ਭਾਸ਼ਾ ਕਰੀਏ। ਜਲਦੀ ਨਾਲ ਲੈਂਡਮੈਨ ਅੱਗੇ ਲੱਗ ਜਾਓ ਮੇਰੇ ਵੀਰ, ਸਾਡੇ ਰੈਫਰੀ ਅਮਰੀਕ ਹੋਸਿਆ ਉਹ, ਕਿਉਂਕਿ ਦੁਨੀਆਂ ਨੂੰ ਪਤਾ ਵੀ ਜਿਹੜਾ ਪਿੰਡਾ ਸਾਡਾ ਵੀਰ ਹੈ, ਮੈਂ ਪਹਿਲਾਂ ਵੀ ਗੱਲ ਸਾਂਝੀ ਕੀਤੀ ਸੀ ਬੂਟਿਆ, ਵੀ ਉਹ ਵੀਰ ਜਿਹੜਾ ਸਭ ਤੋਂ ਨਿੱਕੀ ਉਮਰ ਜਿਹੜਾ ਵਿਛੋੜਾ ਦੇ ਗਿਆ, ਪਿੰਡਾ ਸਾਡਾ ਵੀਰ ਪਰਮਾਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਜਿਹੜਾ ਸਵਾਸ ਬਖਸ਼ੇ, ਸ਼ਾਂਤੀ ਦੇਵੇ ਉਹਦੀ ਰੂਹ ਨੂੰ। ਬੇਸ਼ੱਕ ਉਹ ਘਾਟ ਨਹੀਂ ਪੂਰੀ ਹੋਣੀ, ਪਰ ਸੱਚੇ ਪਾਤਸ਼ਾਹ ਤੋਂ ਕਹਿੰਦੇ ਕੁਝ ਨਹੀਂ ਲੁਕਿਆ, ਉਹ ਜਿਹੜਾ ਸਦਾ ਲਈ ਵੀਰ ਸਾਥੋਂ ਵਿਛੜ ਗਿਆ, ਆਪਾਂ ਨੂੰ ਸ਼ਰਦ ਦੇ ਫੁੱਲ ਵੀ ਭੇਟ ਕਰਦੇ ਹੈ, ਆਪਾਂ ਉਸ ਵੀਰ ਨੂੰ ਸ਼ਰਦ ਦੇ ਫੁੱਲ ਭੇਟ ਕਰਦੇ ਹੈ। ਕਿਉਂਕਿ ਰੂਪਾ ਦੱਸਦਾ ਬਾਅਦ ਦੇ ਵਿੱਚ ਮੈਨੂੰ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ, ਕਿਉਂਕਿ ਸਟੂਡੀਓ ਦੀ ਸੇਵਾ ਵੀ ਉਸ ਵੀਰ ਦੀ ਲੱਗੀ ਸੀ, ਪਰ ਕੌਣ ਹੋਰੀ ਨੂੰ ਟਾਲ ਸਕਦਾ ਹੈ, ਇਹ ਵਾਕਈ ਕਹਿੰਦੇ ਕਾਰਡ ਜਿਹੜੀ ਨਹੀਂ ਪੂਰੀ ਹੋ ਰਹੀ ਕਰ ਰਹੇ ਹੈ ਰੈਫਰੀ ਸਾਹਿਬਾਨ, ਅੰਦਰ ਜਾਣਾ ਰੈਫਰੀ ਮੇਰੇ ਵੀਰ, ਘਰ ਬਾਰ ਛੱਡ ਕੇ ਫਕੀਰ ਜਿਹੜੇ ਹੋਏ ਨੇ ਮਰ ਜਾਣੇ ਮਾਨਾ ਵੀ ਸੱਜਣਾ ਨੂੰ ਰੋਏ ਨੇ, ਘਰ ਬਾਰ ਛੱਡ ਕੇ ਫਕੀਰ ਜਿਹੜੇ ਹੋਏ ਨੇ। ਸੰਤ ਮਹਾਂਪੁਰਸ਼ ਵੀ ਜਦੋਂ ਘਰ ਬਾਰ ਛੱਡਦਾ ਹੈ ਫਿਰ ਵੀ ਘਰ ਦੀ ਯਾਦ ਆਉਂਦੀ ਹੈ, ਘਰ ਬਾਰ ਛੱਡ ਕੇ ਫਕੀਰ ਜਿਹੜੇ ਹੋਏ ਨੇ ਮਰ ਜਾਣੇ ਮਾਨਾ ਵੀ ਸੱਜਣਾ ਨੂੰ ਰੋਏ ਨੇ। ਇੱਧਰ ਦੇਖੋ ਰਵੀ ਝੰਡੇ ਨੇ ਪਿੰਡ ਦਾ ਬਹੁਤ ਤਕੜਾ ਪੁਆਇੰਟ ਜੋੜਦਾ ਹੋਇਆ, ਚੱਲ ਵੀ ਲੱਖਿਆ ਪਾਰ ਹੀ ਕਬੱਡੀ ਨੌਜਵਾਨ ਦਾ। ਇਹ ਕਹਿੰਦੇ ਕਰੰਟਰੀ ਦੀ ਖੇਡ ਕਲੱਬ ਵੱਲੋਂ ਇੰਗਲੈਂਡ ਖੇਡਿਆ ਤੇ ਰਿਚਮੰਡ ਦੀ ਖੇਡ ਕਲੱਬ ਵੱਲੋਂ ਕੈਨੇਡਾ ਖੇਡਿਆ, ਲੱਖਾ ਭੰਡ ਬੋਰਡ ਦਾ ਕਬੱਡੀ ਬੋਲਦਾ ਹੋਇਆ, ਚਾਰ ਜਾਸੀ ਹੈ ਸ਼ਮਾ ਮਾਲੇ ਪਿੰਡ ਦਾ, ਨਾਲ ਨਿੱਕਾ ਲੱਡੇ ਦੇ ਪਿੰਡ ਵਾਲਾ, ਉਹ ਸਾਹਮਣੇ ਸ਼ਮਾ ਮਾਲੇ ਵਾਲਾ ਕਰਦਾ ਟਰਾਈ, ਇਹ ਲੱਗਦਾ ਯੋਰ ਪੂਰੀ ਵੱਲੇ ਵੱਲੇ, ਇੱਧਰ ਧੰਡ ਬੋੜੀਆ ਲੱਖਾਂ ਪੁਆਇੰਟ ਲੈ ਕੇ ਭੱਜਾ ਉਹਦਾ ਆਪਣੀ ਟੀਮ ਦੇ ਲਈ। ਉਧਰਲੇ ਬੰਨੇ ਬਲਜੀਤ ਕਬੱਡੀ ਦਾ ਸਟਾਰ ਦੇ ਫਾਦਰ ਸਾਹਿਬ ਵੱਡੇ ਬਾਇਆ ਦੇ ਗੱਫੇ ਪੂਰੇ ਕਰਦੇ ਹੈ ਬਗੀਚਾ। ਇਧਰਲੇ ਬੰਨੇ ਬਲਜੀਤ ਇਸ ਨਗਰ ਦਾ ਇਹੋ ਜਿਹਾ ਕਬੱਡੀ ਦਾ ਖਿਡਾਰੀ ਸੀ, ਕਹਿ ਲਈਏ ਜੇ ਨਸ਼ਿਆਂ ਤੋਂ ਕੋਹਾਂ ਦੂਰ ਦੀ ਗੱਲ ਕਰੀਏ, ਕਈ ਪਲੇਅਰ ਕਰਦੇ ਆ ਗੱਲ, ਪਰ ਕਹਿੰਦੇ ਕਈ ਪਲੇਅਰਾਂ ਦੀ ਸਾਹ ਵੀ ਖਾਧੀ ਜਾ ਸਕਦੀ ਹੈ। ਇਹ ਹੈ ਨੌਜਵਾਨ ਡਾਲੇਪੁਰ ਦੀ ਧਰਤੀ ਦਾ ਆਤਮਾ, ਆਤਮਾ ਵਿੱਚ ਵਸੇ ਪਰਮਾਤਮਾ, ਜੋ ਕਰਦਾ ਪਰਮਾਤਮਾ ਹੀ ਕਰਦਾ। ਉਧਰਲੇ ਬੰਨੇ ਕਬੱਡੀ ਦੇ ਖੇਡ ਮੈਦਾਨ ਵਿੱਚ ਅਮਨ ਸੰਧੂ ਦੀ ਪਾਈ ਕਬੱਡੀ, ਪਹਿਲ ਪਲੱਖਰ ਦੀ ਕਬੱਡੀ ਹੈ ਨੌਜਵਾਨ ਨੇ, ਸਰਦਾਰ ਅਵਤਾਰ ਸਿੰਘ ਜੀ ਸਾਬਕਾ ਸਰਪੰਚ ਮਲਾਮੇ ਵਾਲੇ, ਜਿਹਨਾਂ ਨੇ ਆਪ ਕਬੱਡੀ ਖੇਡੀ ਹੈ, ਉਹਨਾਂ ਨੇ ਕਬੱਡੀ ਦੀ ਪ੍ਰੇਰਤ ਲਾਈ ਹੈ। ਕਬੱਡੀ ਦੀ ਕਹਿੰਦੇ ਨੌਜਵਾਨ ਦੀ ਕਲਾਸ ਲੱਗੀ, ਫਿਰ ਕਹਿੰਦੇ ਨਜ਼ਰੀ ਚੜਿਆ ਅਜੀਤ ਸਿੰਘ ਧੰਨੇ ਦੇ, ਕਬੱਡੀ ਦਾ ਐਨ ਹੀਰਾ ਬਣਾ ਦਿੱਤਾ। ਆਹ ਦੇਖੀਏ ਨੌਜਵਾਨ ਖੁਸ਼ ਧੀਰ ਵਾਲਾ ਅਮਨ ਐਸ ਵੇ ਕਬੱਡੀ ਪਾ ਰਿਹਾ, ਅੱਜ ਨੌਜਵਾਨ ਨੇ ਤਲਕਾ ਮਚਾ ਦਿੱਤਾ ਖੁਸ਼ਿਆ ਵਾਲਿਆ। ਮਾਣੇ ਕੇ ਪਿੰਡ ਕਹਿੰਦੇ ਫਰੰਦੀਪੁਰੀਏ ਗੋਪੀ ਤੇ ਦਾਸ ਕਬੱਡੀਆਂ ਪਾ ਕੇ
ਨਾਂ ਪਾਠ ਪ੍ਰਾਪਤ ਕੀਤੇ ਹੈ ਤੇ ਗੋਪੀ ਪੰਜਾਬ ਦਾ ਇਹੋ ਜਿਹਾ ਪਲੇਅਰ ਹੈ ਦਰਸ਼ਵੀਰੋ ਸਰ ਜਿਹਦੇ ਵਿੱਚ ਸਭ ਤੋਂ ਵੱਧ ਜਾਫੀਆਂ ਦੇ ਤੌਰ ਤੇ ਜ਼ੋਰ ਹੈ ਕਬੱਡੀ ਦਾ ਪਹਾੜ ਜਿਹੜਾ ਜਾਂਦਾ ਫਰੰਦੀਪੁਰੀਆ ਗੋਪੀ ਵਾਹ ਇਧਰਲੇ ਬੰਨੇ ਰਵੀ ਦੀ ਪਾਈ ਸੀ ਕਬੱਡੀ ਕਬੱਡੀ ਵਿੱਚ ਸ਼ੇਰ ਆ ਫਰੰਦੀਪੁਰੀਆ ਗੋਪੀ ਬਹੁਤੀ ਦੇਰ ਨਹੀਂ ਲਾਉਂਦਾ ਪੁੱਠੀ ਕਰ ਦਿੰਦਾ ਇਹ ਟੋਪੀ ਚੀਤੇ ਵਾਂਗੂ ਧਾਰੀ ਉੱਤੇ ਚੜ ਜਾਂਦਾ ਹੈ ਫੜ ਬਗਲਾ ਗਰਾਉਂਡੇ ਬਾਹਰ ਕਰ ਜਾਂਦਾ ਹੈ ਦੁਨੀਆਂ ਤੇ ਬੜੇ ਉਹਦੇ ਫੈਨ ਲੰਘੇ ਆਣੀਆਂ ਉਹਨੂੰ ਮਾਝੇ ਦਾ ਮਜ਼ਾਜ ਦਿੱਤਾ ਕਹਿਣ ਲੱਗੀ ਆੜੀ ਆ ਮਾਝੇ ਦਾ ਮਜ਼ਾਜ ਸਾਡੇ ਮੈਤਰੀ ਸਾਹਿਬ ਵੱਡੇ ਮਾਇਆ ਦੇ ਗੱਫੇ ਬਾਗੇ ਵੀ ਰਾਹ ਖਿਡਾਰੀਆਂ ਦੇ ਪੈਸੇ ਅਕਾਊਂਟ ਕਰ ਲਓ ਮੇਰੀ ਜੇ ਕਾਲਾ ਜੱਫਾ ਲਾਵੇ ਬਾਈ ਗਾਗਾ ਤੇ ਗੁੱਜੀ ਕਹਿੰਦੇ ਆਪਾਂ 100-100 ਦੇ ਮਾਨ ਸਨਮਾਨ ਦੇਵਾਂਗੇ ਜੇ ਬੋੜੇ ਦੇ ਦੋ ਜੱਫੇ ਲਗਾਤਾਰ ਲਾਵੇ ਇਕਬਾਲ ਸਾਡਾ ਵੀਰ ਖੋਸਾ ਜਲਾਲ ਵਾਲਾ ਕਹਿੰਦਾ ਆਪਾਂ 500 ਰੁਪਈਆ ਦੇਵਾਂਗੇ ਜੇ ਦੋ ਜੱਫੇ ਬੋੜਾ ਲਾ ਦੇਵੇ ਲਗਾਤਾਰ ਆਪਾਂ 500 ਰੁਪਈਆ ਦੇਵਾਂਗੇ ਬੋੜਿਆ 500 ਆਖਿਆ ਤਲਵੰਡੀ ਤੇ ਬੁੱਟਰ ਜੀ ਤਲਵੰਡੀ ਤੇ ਬੁੱਟਰ ਦੀ ਟੀਮ ਕਿਰਪਾ ਕਰਕੇ ਗਰਾਊਂਡ ਵਿੱਚ ਆ ਜਾਵੇ ਤਲਵੰਡੀ ਤੇ ਬੁੱਟਰ ਕਾਲਿਆ ਜੇ ਸ਼ਿੰਦਾ ਜੱਫਾ ਲਾਵੇ ਤੇ ਰਿੱਪੀ ਮੈਂਬਰ ਜੀ ਕਹਿੰਦੇ ਆਪਾਂ 200 ਰੁਪਈਆ ਦੇਵਾਂਗੇ ਇਹ ਹੈ ਸਰਦਾਰ ਕਲਾਸ ਦਾ ਪੁੱਤਰ ਮੇਰੇ ਕਬੱਡੀ ਦੇ ਗਰਾਊਂਡ ਵਿੱਚ ਦੇਖਾਂਗੇ ਕਮਾਲ ਕਰਦੀ ਹੈ ਗਿੱਦੜੀ ਜਨਮ ਦਿੰਦੀ ਹੈ ਗਿੱਦੜਾਂ ਨੂੰ ਸ਼ੇਰ ਨਹੀਂ ਸਕਦੀ ਅੱਕਰ ਸ਼ੇਰ ਪੈਦਾ ਜਿਹੜੀ ਜ਼ਮੀਨ ਦੇ ਵਿੱਚ ਪੂਰੀ ਗਿੱਲ ਹੋਵੇ ਉਹਦੇ ਵਿੱਚ ਹੁੰਦੀ ਹੈ ਫਸਲ ਢੇਰ ਪੈਦਾ ਜਿਹੜੇ ਮਾਪਿਆਂ ਦੀ ਕੀਤੀ ਹੋਈ ਤਪੱਸਿਆ ਉਹਦੇ ਘਰ ਹੁੰਦਾ ਪੁੱਤ ਪਲੇਅਰ ਪੈਦਾ ਇਹ ਮਾਨ ਹੈ ਸਰਦਾਰ ਕੁਲਵੰਤ ਸਿੰਘ ਦੀ ਉੱਧਰ ਦੇ ਬੰਨੇ ਸਰਦਾਰ ਦਰਸ਼ਨ ਸਿੰਘ ਹੋਰੀ ਬੈਠੇ ਹੈ ਛਿੰਦਰ ਲਾਇਆ ਦੱਸ ਬਾਈ ਇਹ ਕਿਹਦੇ ਲਈ ਮਾਇਆ ਦੇ ਗੱਫੇ ਪੁੱਜੇ ਛਿੰਦੇ ਲਈ ਪੁੱਜੇ ਮੇਰੇ ਵੀਰ ਆ ਇੱਧਰ ਛਿੰਦਰ ਭੇਜਦਾ ਜੀ ਛਿੰਦਰੇ ਨੂੰ ਛਿੰਦਰ ਨੂੰ ਕਹਿੰਦੇ ਮੁਦਰੀ ਪਾਈ ਗਈ ਹੈ ਇਹ ਲੜ ਗਏ ਅਸੀਂ ਤੇਰੇ ਠੂਹਾ ਚੜ ਕੇ ਆ ਗਏ ਲਾਰੀ ਦੇ ਕਿਤੇ ਗੱਲ ਕਹਿੰਦੇ ਮੁਦਰੀ ਦੀ ਭੁਪਿੰਦਰ ਗਿੱਲ ਨੇ ਕੀਤੀ ਆਪਣੇ ਗੀਤਾਂ ਦੇ ਵਿੱਚ ਅੱਜ ਮੁਦਰੀ ਦੇ ਨਾਲ ਮਾਰ ਸੁਣ ਮਿਲੇ ਇਸ ਵੀਰ ਨੂੰ ਮੁਦਰੀ ਪਾਈ ਗਈ ਹੈ ਵੱਡੀ ਕਾਲਾ ਜੱਫਾ ਲਾ ਦੇਵੇ ਇਕਬਾਲ ਕਹਿੰਦਾ ਵਾ 500 ਦੇਵਾਂਗੇ ਜੇ ਬੋੜਾ ਜੱਫਾ ਲਾ ਦੇਵੇ ਤਾਂ ਵੀ 500 ਰੁਪਈਆ ਦਿੱਤਾ ਜਾਣਾ ਉੱਧਰ 500 ਰੁਪਈਆ ਕਾਲੇ ਦੇ ਬੋੜੇ ਦੇ ਲਈ ਹੈ ਇਕਬਾਲ ਸਾਡਾ ਵੀਰ ਲਾਲ ਕਰਦਾ ਉੱਧਰ ਦੇਖੋ ਸਾਹਮਣੇ ਨੌਜਵਾਨ ਲੱਖਾਂ ਉੱਧਰ 500 ਦੇ ਨੋਟ ਦੀ ਕਮੀ ਨੂੰ ਹੱਥ ਪੈ ਗਿਆ ਉੱਧਰ ਦੇਖੋ ਸਾਹਮਣੇ ਇਹ ਹੈ ਨੌਜਵਾਨ ਜਗਜੀਤ ਸਿੰਘ ਦਾ ਬੇਟਾ ਢੋਡੇ ਦਾ ਲਾਡੀ ਦਾ ਭਤੀਜਾ ਲਾ ਤਕੜਾ ਜੱਫਾ ਪੁਆਇੰਟ ਜੋੜਦਾ ਤੇਰਾ 500 ਰੁਪਈਆ ਕਾਲੇ ਆ ਗਿਆ ਮੇਰੇ ਕੋਲੇ ਕਾਲੇ ਲਈ 100 ਰੁਪਈਆ ਬਾਗੇ ਨੂੰ ਮਾਇਆ ਦੇ ਗੱਫੇ ਦੇ ਦਿਓ ਮੇਰੇ ਛਿੰਦਰ ਬਾਗੇ ਤੱਕ ਪਹੁੰਚਦੇ ਕਰਦੇ ਮੇਰੇ ਵੀਰ ਇੱਕ ਘਲਾਰੀ ਵਾਲਾ ਵੀਰ ਖੜਾ ਜਿਹੜਾ ਜੂਸ ਕੱਢਦਾ ਜੂਸ ਦੀ ਸੇਵਾ ਕਰਦਾ ਉਹਦੇ ਕੋਲੇ ਕਿਸੇ ਵੀਰ ਦਾ ਝੋਲਾ ਪਿਆ ਪਤਾ ਨੀ ਕਿਸੇ ਪਲੇਅਰ ਦੀ ਕਿੱਟ ਹੈ ਜਾਂ ਕਿਸੇ ਵੀਰ ਦਾ ਝੋਲਾ ਹੈ ਜਿਹੜੇ ਵੀਰ ਨੇ ਉਹ ਰੱਖਿਆ ਕਿਰਪਾ ਕਰਕੇ ਮਿਸਤਰੀ ਸਾਹਿਬ ਜੀ ਮਾਇਆ ਦੇ ਗੱਫੇ ਦੇ ਰਹੇ ਹੈ ਆ ਬਾਗੇ ਵੀਰ ਫੜ ਲਓ ਕਾਂਡ ਕਰ ਲਓ ਮੇਰੇ ਵੀਰ ਉੱਧਰ ਹਿੰਦਾਈ ਕਬੱਡੀ ਖਿਡਾਰੀ ਕਾਲੇ ਦੇ ਲਈ 500 ਰੁਪਈਆ ਲਵਲੀ ਮੈਡੀਕਲ ਸਟੋਰ ਗੋਪੀ ਦੇ ਰਮਣਾ ਸਾਡਾ ਵੀਰ ਇਹਨਾਂ ਵੱਲੋਂ 500 ਰੁਪਈਆ ਆ ਕਾਲੇ ਦੇ ਜੱਫੇ ਦੇ ਤੇ 500 ਰੁਪਈਆ ਇਕਬਾਲ ਵੱਲੋਂ ਪੁੱਜ ਗਿਆ ਆਪਾਂ ਧੰਨਵਾਦ ਕਰਦੇ ਹਾਂ 1000 ਰੁਪਈਆ ਕਾਲਿਆ ਤੇਰਾ ਸਾਡੇ ਕੋਲ ਹੈ ਬੁੱਟਰ ਤੇ ਤਲਵੰਡੀ ਬੁੱਟਰ ਤੇ ਤਲਵੰਡੀ ਲਾਓ ਖੇਡ ਮੈਦਾਨ ਵਿੱਚ ਇਹ ਹੈ ਛਿੰਦਾ ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ ਨੀ ਸੀਟ ਉੱਤੇ ਬਹਿ ਜਾ ਬੱਲੀਏ ਨਵਾਂ ਲੈ ਲਿਆ ਟਰੱਕ ਛਿੰਦੇ ਯਾਰ ਨੇ ਤੇ ਬਾਬਿਆਂ ਦੇ ਚੱਲ ਚੱਲੀਏ ਨਵਾਂ ਲੈ ਲਿਆ ਟਰੱਕ ਛਿੰਦੇ ਯਾਰ ਨੇ ਉੱਧਰ ਕੇਵਲ ਵਾਲਾ ਰਾਜਾ ਕਹਿੰਦਾ ਛਿੰਦੇ ਨੂੰ ਜੱਫਾ ਲਾਵੇ 100 ਬੋੜਾ 2 ਜੱਫੇ ਲਗਾਤਾਰ ਲਾਵੇ 500 ਰੁਪਈਆ ਇਕਬਾਲ ਵੱਲੋਂ ਹੋਵੇਗਾ ਇਕਬਾਲ ਵਡੀਲਾ ਵਾਲਾ ਖੋਸਾ ਜਲਾਲ ਵਾਲਾ ਉਹਦੇ ਵੱਲੋਂ 500 ਰੁਪਈਆ ਜੇ ਬੋੜਾ 2 ਜੱਫੇ ਲਾ ਦੇਵੇ ਅਮਰ ਸੋਧੂ ਦੀ ਪਿਆਦੀ ਕਬੱਡੀ ਰਾਜਾ ਕਹਿੰਦਾ ਪਿਆਰ ਦੇਵਾਂਗੇ ਆਦਰ ਦੇ ਸਤਿਕਾਰ ਦੇਵਾਂਗੇ ਜਿਹੜਾ ਜੱਫਾ ਲਾਵੇਗਾ ਅੱਜ ਮੋਟਰਸਾਈਕਲ ਦਿੱਤਾ ਇਹਦੇ ਵੀਰਾਂ ਨੇ ਇਹਦੇ ਭਰਾਵਾਂ ਨੇ ਇਹਦੀਆਂ ਸੱਜੀਆਂ ਖੱਬੀਆਂ ਬਾਹਾਂ ਨੇ ਮੋਟਰਸਾਈਕਲ ਦਿੱਤਾ ਸਭ ਨੇ ਕਬੱਡੀ ਲੱਖੇ ਵੀ ਤੇ ਮੈਚ ਦੇ ਯਾਰ ਬੂਟਾ ਕੁੱਲ ਮਿਲਾ ਕੇ 4 ਜਿਹੜੇ ਮੈਚ ਖੇਡੇ ਗਏ ਹੈ ਮੈਂ ਗੱਲ ਵਾਲਾ ਹਜੇ ਤੱਕ ਕੋਈ ਜੱਫਾ ਨਹੀਂ ਲੱਗਾ ਅੱਜ ਦੇ ਟੂਰਨਾਮੈਂਟ ਦਾ ਅਮਨ ਸੰਧੂ ਨੂੰ ਨਾਮ ਪਰਮਾਤਮਾ ਜਾਣਦਾ ਹੈ ਕਬੱਡੀ ਦੇ ਖੇਡ ਮੈਦਾਨ ਵਿੱਚ ਅੱਜ ਦੀ ਤਰੀਕ ਜਿੰਨੇ ਮੈਚ ਖੇਡੇ ਗਏ ਹੈ ਹਲੇ ਤੱਕ ਅਮਨ ਸੰਧੂ ਨੇ ਨਾਮ ਸਟਾਪ ਕਬੱਡੀਆਂ ਪਾਈਆਂ ਚੱਲ ਵੀ ਨੌਜਵਾਨ ਖਰੇ ਅੜੇ ਮੈਚ ਵੀ ਜਾਂਦਾ ਮੁੰਡਾ ਯਾਰੋ ਰੇਡਾ ਮੋੜੀ ਪਾ ਪਾ ਕੇ ਕਬੱਡੀਆਂ ਮੁੰਡਾ ਰਿਕਾਰਡ ਦਿੰਦਾ ਰਿਕਾਰਡ ਜਾਂਦਾ ਹੈ ਤੋੜੀ ਇਹ ਨੌਜਵਾਨ ਨੇ ਵੀ ਕਬੱਡੀ ਦੇ ਰਿਕਾਰਡ ਤੋੜਨੇ ਹੈ ਤਾਂ ਖੇਡ ਮੈਦਾਨ ਵਿੱਚ ਦੇਖਾਂਗੇ ਪਈਆਂ 57 ਕਬੱਡੀਆਂ ਤੇ ਜੱਫੇ 6 ਲੱਗੇ ਲੱਖਣ ਕੇ ਪੱਡਿਆਂ ਵਾਲੇ ਸੁੱਖੀ ਨੇ ਰਿਕਾਰਡ ਸਾਰੇ ਪੁਰਾਣੇ ਤੋੜ ਦਿੱਤੇ ਇੱਕ ਮੈਚ ਚ ਲਾ 11 ਪਕੜਾਂ ਤੇ ਮੰਗੀ ਬੱਗਿਆਂ ਵਾਲੇ ਦੇ ਮੂੰਹ ਧਾਵੀਆਂ ਦੇ ਮੋੜ ਦਿੱਤੇ 1.5 ਸਕਿੰਟ ਵਿੱਚ ਲਾ ਫਿਰ 2 ਪਕੜਾਂ 2 ਲੱਖ ਸੋਨੀ ਸਿਰ ਦੇ ਆਪਣੇ ਹਿੱਸੇ ਜੋੜ ਦਿੱਤੇ ਉਧਰਲੇ ਬੰਨੇ ਮੈਚ ਆਪਾਂ ਤੱਕੀ ਸਮਾਪਤ ਹੈ ਦਸੇ ਮੈਂਬਰ ਸਾਹਿਬ ਉੱਧਰ ਦੇ ਲਈ ਬਹੁਤ ਵੱਡਾ ਪਿਆਰ ਸਾਡਾ ਇਕਬਾਲ ਵੀਰ ਭੇਜਦਾ ਹੈ
ਇਕਬਾਲ ਵਡੀਲਾ ਕੋਸਾ ਜਲਾਲ ਉਹਦੇ ਵੱਲੋਂ ਬੂਟੇ ਦੇ ਲਈ ਬਹੁਤ ਵੱਡਾ ਪਿਆਰ ਹੈ, ਬੂਟੇ ਲੈ ਜੀ ਮੇਰੇ ਵੀਰ। ਸਾਢੇ ਬਾਰਾਂ ਪੁਆਇੰਟ ਖੋਸੇ ਟੀਮ ਦੀ ਟੀਮ ਦੇ ਮਾਲੇ ਦੇ ਪਾੜ ਰਿਹਾ ਜੀ, ਇੱਕ ਤੇ ਦੋ ਤੇ ਤੀਜਾ ਵੀ ਗੱਲ ਤਿੰਨ ਪੁਆਇੰਟ ਆ ਜੀ। ਹਾਂਜੀ ਕਿਹੜੀ ਟੀਮ ਹੈ ਅਗਲੇ ਮੈਚ ਦੀ? ਤਲਵੰਡੀ ਭਾਈ ਤੇ ਬੁੱਟਰ। ਹੈਲੋ ਹੈਲੋ ਵੀਰ ਜੀ, ਹਾਂਜੀ ਜ਼ਰੂਰ ਜੀ, ਗੁਜ਼ਾਰਿਸ਼ ਮੇਰੇ ਵੱਲੋਂ ਵੀ ਹੈ, ਸਾਡਾ ਪਿੰਡਾ ਵੀਰ ਉਧਰਲੇ ਬੰਨੇ ਪਿੰਡਾ ਸਾਡਾ ਵੀਰ ਸਾਡੇ ਤੋਂ ਵਿਛੜਿਆ ਹੋਇਆ, ਸਾਡਾ ਪਿੰਡਾ ਵੀਰ ਉਹਦੇ ਇਨਾਮ ਮਿੱਤਰ ਦੀ ਯਾਦ ਵਿੱਚ ਕਾਲੇ ਦੇ ਫਾਦਰ ਸਾਹਿਬ ਕਬੱਡੀ ਖਿਡਾਰੀ ਦੇ ਵੱਡੇ ਮਾਇਆ ਦੇ ਇਕੱਠੇ ਪੇਟੀ ਕਰਦੇ ਆ, ਜੋ ਸਾਡੇ ਵਿੱਚੋਂ ਵਿਛੜ ਗਿਆ ਅਸੀਂ ਉਹਨੂੰ ਸ਼ਰਧਾਂਜਲੀ ਤੌਰ ਤੇ ਫੋਟੋਗ੍ਰਾਫ ਵੀਰ ਗਗਨ ਆ ਜਾ ਬਈ, ਗਗਨ ਤੂੰ ਵੀ ਜਿੰਨੇ ਵੀ ਵੀਰ ਇੱਥੇ ਇਕੱਠੇ ਹੋਏ ਆ ਸ਼ਰਧਾਂਜਲੀ ਵਾਸਤੇ ਹੀ ਦੋ ਸ਼ਬਦ ਹੈ। ਬਹੁਤ ਹੀ ਨਿੱਘਾ ਵੀਰ ਸੀ ਸਾਡਾ, ਛੋਟੀ ਉਮਰ ਦੇ ਵਿੱਚ ਨਾਂ ਵੱਡਾ ਕਮਾਇਆ ਸੀ ਉਹਨੇ, ਬਹੁਤ ਵੱਡਾ ਦੁੱਖ ਬਾਈ ਪੱਪੀ ਨੂੰ, ਉਹਦੇ ਮਾਣ ਸਨਮਾਨ ਦੇ ਵਿੱਚ ਹੀ ਅਸੀਂ ਪਹੁੰਚੇ ਹਾਂ, ਬਹੁਤ ਕੁਝ ਨਹੀਂ ਕਹਿੰਦੇ ਸੀ। ਖਾਲਸਾ, ਥੈਂਕ ਯੂ, ਬਹੁਤ ਧੰਨਵਾਦ ਹੈ, ਕਿਉਂਕਿ ਡੂੰਘੇ ਜੱਗ ਹੁੰਦੇ ਆ ਜਿਹੜੇ ਸਾਰੀ ਉਮਰ ਰਸਦੇ ਰਹਿੰਦੇ ਆ, ਘਾਟ ਹਰੇਕ ਬੰਦੇ ਦੀ ਪੂਰੀ ਨਹੀਂ ਹੋ ਸਕਦੀ, ਘਾਟ ਹਰੇਕ ਬੰਦੇ ਦੀ ਪੂਰੀ ਨਹੀਂ ਹੋ ਸਕਦੀ, ਸਮੇਂ ਦੇ ਨਾਲ ਹਰੇਕ ਚੀਜ਼ ਤੇ ਪਰਦਾ ਪੈਂਦਾ ਹੈ। ਮੇਰੀ ਬੇਨਤੀ ਬੁੱਟਰ ਤੇ ਤਲਵੰਡੀ ਭਾਈ ਦੀ ਟੀਮ ਨੂੰ ਹੈ, ਕਿਰਪਾ ਕਰਕੇ ਗਰਾਊਂਡ ਦੇ ਵਿੱਚ ਆ ਜਾਓ, ਬਾਈ ਕਹਿੰਦਾ ਸੀ ਛੇਤੀ ਵਾਲਾ ਸੁਣਾ ਦਿਓ, ਛੇਤੀ ਸੁਣਾ ਦਿੰਦਾ, ਕਿਉਂਕਿ ਛੇਤੀ ਹਰੇਕ ਬੰਦੇ ਦੇ ਕੰਮ ਵਿੱਚ ਸਭ ਤੋਂ ਅਹਿਮ ਰੋਲ ਨਿਭਾਉਂਦੀ ਹੈ। ਆ ਜਿਹੜੇ ਵੀਰ ਬੈਠੇ ਵੀ ਕਹਿੰਦੇ ਛੇਤੀ ਘਰਾਂ ਨੂੰ ਜਾਈਏ, ਅਸੀਂ ਚੋਰ ਨਾਲੋਂ ਪੰਡ ਕਾਲੀ, ਅਸੀਂ ਕਹਿੰਦੇ ਛੇਤੀ ਕੰਮ ਨਿਬੜੇ, ਅਸੀਂ ਜਾਈਏ ਪਲੇਅਰ ਵੀ ਅਸੀਂ ਚਾਹੁੰਦੇ ਤਲਵੰਡੀ ਪੁੱਜ ਗਈ ਬੁੱਟਰ ਆ ਜਾਵੇ। ਮੱਖਣ ਬਰਾੜ ਨੇ ਗੱਲ ਲਿਖੀ ਸੀ, ਸੁਣ ਲਿਓ ਮੇਰੇ ਵੀਰ, ਨਾ ਕਰ ਛੇਤੀ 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 ਤੈਨੂੰ ਖਾ ਜੂਗੀ, ਕਿ ਨਾ ਕਰ ਛੇਤੀ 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 ਤੈਨੂੰ ਖਾ ਜੂਗੀ, ਉਹ ਤੇਰੀ ਕੀਤੀ ਛੇਤੀ ਤੇਰੇ ਮੂਹਰੇ ਆ ਜੂਗੀ। ਬੱਸਾਂ ਵਾਲਿਆਂ ਨੂੰ ਛੇਤੀ ਛੇਤੀ, ਕਾਰਾਂ ਵਾਲਿਆਂ ਨੂੰ, ਵਿਆਹਾਂ ਵਾਲਿਆਂ ਨੂੰ ਛੇਤੀ ਛੇਤੀ, ਬਿਮਾਰਾਂ ਵਾਲਿਆਂ ਨੂੰ, ਹਰਜਾ ਪਿੱਛੇ ਕਰਦਾ ਰਹਿੰਦਾ ਏ, ਇੱਕ ਦਿਨ ਤਾਂ ਤੂੰ ਮਰਨਾ, ਨਿੱਤ ਤੋਂ ਮਰਦਾ ਰਹਿੰਦਾ ਏ, ਕਿਹੜੀ ਸ਼ਾਇਦ ਤੂੰ ਲੱਭਦਾ ਜਿਹੜੀ ਤੋੜ ਚੜਾ ਦੂਗੀ, ਉਹ ਨਾ ਕਰ ਛੇਤੀ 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 ਤੈਨੂੰ ਖਾ ਜੂਗੀ, ਛੇਤੀ ਛੇਤੀ ਹੋ ਜਾਓ ਗੱਭਰੂ, ਮਾਂ ਵੀ ਕਹਿੰਦੀ ਪੁੱਤਾਂ ਨੂੰ, ਫੇਰ ਵਿਆਹਾਂ ਪੋਤੇ ਸੁਖਦੀ ਫਿਰਦੀ ਸੁੱਖਾਂ ਨੂੰ। ਇੱਕ ਦਾਦੀ ਪੋਤੇ ਨੂੰ ਝੋਲ ਚ ਲਈ ਬੈਠੀ, ਕਹਿੰਦੀ ਵਿਆਹ ਤੇਰਾ ਵੀ ਵੇਖਣਾ ਹੈ, ਆਪਦਾ ਪਤਾ ਨਹੀਂ ਜਾਣਾ ਕਿਧਰ, ਉਮਰ ਬਹੁਤ ਵੱਡੀ ਹੋਈ ਪਈ ਹੈ, ਕਹਿੰਦੀ ਤੇਰਾ ਵਿਆਹ ਵੀ ਵੇਖੋ, ਗੱਲਾਂ ਕਰਦੀ ਪੋਤੇ ਨਾ, ਉਮਰ ਬੀਤਦੀ ਜਾਂਦੀ ਮਾਤਾ ਭੋਲੀ ਸੋਚੇ ਨਾ। ਉਹ ਉਸ ਵੇਲੇ ਵੀ ਛੇਤੀ, ਜਦੋਂ ਬੰਦਾ ਮਰਿਆ ਹੁੰਦਾ ਏ, ਇੱਕ ਕਹਿੰਦਾ ਛੇਤੀ ਛੇਤੀ ਚੱਕ ਲਓ ਹੁਣ ਕਵੇਲਾ ਹੁੰਦਾ ਏ, ਦੂਜਾ ਬੋਲਿਆ ਕਹਿੰਦਾ ਵੱਡੀ ਕੁੜੀ ਨਹੀਂ ਆਈ, ਉਹਨੂੰ ਕਿਵੇਂ ਭੁਲਾ ਦਿਆਂਗੇ, ਤੀਜਾ ਕਹਿੰਦਾ ਸਿਵਿਆਂ ਵਿੱਚ ਹੀ ਆ ਜਾਓ, ਉੱਥੇ ਮੂੰਹ ਵਿਖਾ ਦਿਆਂਗੇ। ਉਹ ਮੱਖਣ ਬਰਾੜਾ ਜਾਂਦੀ ਵਾਰੀ ਮੂੰਹ ਨੂੰ ਘਿਓ ਵੀ ਲਾ ਜੂਗੀ, ਨਾ ਕਰ ਛੇਤੀ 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 ਤੈਨੂੰ ਖਾ ਜੂਗੀ, ਉਹ ਤੇਰੀ ਕੀਤੀ ਛੇਤੀ ਤੇਰੇ ਮੂਹਰੇ ਆ ਜੂਗੀ। ਇਹ ਵਧੀਆ ਗੱਲ ਕੀ, ਤਾੜੀ ਮਾਰ ਦੇ ਬੁੱਟਰ ਤੇ ਤਲਵੰਡੀ ਪਾਈ, ਅਮਰੀਕ ਦੀ ਕਿਆਰੀ ਹਨ। ਬੇਨਤੀ ਹੈ ਕਿਰਪਾ ਕਰਕੇ ਟੀਮਾਂ ਗਰਾਊਂਡ ਦੇ ਵਿੱਚ ਜਲਦੀ ਆ ਜਾਣ, ਸਾਡੀ ਹੱਥ ਜੋੜ ਕੇ ਬੇਨਤੀ ਹੈ, ਆਪਾਂ ਬੇਨਤੀ ਕਰਦੇ ਹਾਂ ਕਿਰਪਾ ਕਰਕੇ ਬੁੱਟਰ ਦੀ ਟੀਮ ਜਲਦੀ ਆਵੇ ਗਰਾਊਂਡ 'ਚ, ਬੁੱਟਰ ਦੀ ਟੀਮ, ਬੁੱਟਰ ਦੀ ਟੀਮ ਜਲਦੀ ਆਵੇ ਖੇਡ ਦੇ ਮੈਦਾਨ ਦੇ ਵਿੱਚ, ਬੁੱਟਰ ਦੀ ਟੀਮ। ਸਾਡੇ ਵੀਰ ਇਧਰਲੇ ਬੰਨੇ ਕਰਨ ਪਾਲ ਦੀ ਵੱਡੇ ਮਾਨ ਸਨਮਾਨ ਪੇਟੀ ਕਰਦੇ ਆ, ਔਰ ਕਰਨ ਪਾਲ ਘੋਨਾ ਜੀ ਬਹੁਤ ਵੱਡੇ ਮਾਇਆ ਦੇ ਕਿੱਥੇ ਪੇਟੀ ਕੀਤੇ ਆ,
ਸੈਨੀ ਦੀਆਂ ਉਧਰਲੇ ਬੰਨੇ ਸਾਰੇ ਵੀਰਾਂ ਦਾ ਸਤਿਕਾਰ ਕਰ ਰਹੇ ਹਾਂ। ਮੈਂ ਵੀ ਤਲਵੰਡੀ ਭਾਈ ਪੁੱਜ ਗਈ ਤੇ ਬੁੱਟਰ ਪੁੱਜਿਓ ਵਕੀਲਾਂ ਵਾਲੇ ਦਾ ਸੋਨੀ ਤੇ ਰਾਜਾਂ ਵਾਲੇ ਦਾ ਸੁੱਖਾ ਸਾਡੀ ਜ਼ਿੰਦਗੀ ਦੇ ਪਰ ਮਿੱਤਰ ਹੈ ਗਗਨ ਤਲਵੰਡੀ ਦਾ। ਉਧਰਲੇ ਬੰਨੇ ਮੈਂ ਦੇਖ ਰਿਹਾ ਵੀ ਮੁੰਡਾ ਚੰਨਾ ਵਾਲਾ ਵੀ ਧਰਤੀ ਮਾਂ ਨੂੰ ਮੱਥਾ ਟੇਕ ਰਿਹਾ, ਨਾਲ ਆਪਾਂ ਸਤਿਕਾਰ ਕਰਾਂਗੇ। ਇਹ ਦੂਜਾ ਸੈਮੀ ਖੇਡਿਆ ਜਾਣਾ ਮੇਰੇ ਗਰਾਊਂਡ ਵਿੱਚ। ਮੂਸਰੇ ਕਿਰਪਾ ਕਰਕੇ ਪੂਰੀ ਕਰ ਦਿਓ ਜੀ, ਮੂਸਰੇ ਜਿਹੜੇ ਵੀਰਾਂ ਦੀ ਡਿਊਟੀ ਹੈ। ਪੱਬ ਲੰਮੀ ਉਮਰਾਂ ਲੰਮੀਆਂ ਕਰੇ ਨਾ ਕਬੱਡੀ ਦੇ ਸਤਾਰਾਂ ਦੀਆਂ, ਔਰ ਸਾਇਦਾ ਕਰ ਦਿਓ ਨਾ ਗੁਰੂਆਂ ਪੀਰਾਂ ਨੂੰ ਅਵਤਾਰਾਂ ਨੂੰ ਜਿਹਨਾਂ ਦੀ ਯਾਦ ਵਿੱਚ ਮੇਲੇ ਲੱਗਦੇ ਹੈ। ਲਵਲੀ ਮੈਡੀਕਲ ਸਟੋਰ ਵਾਲੇ ਸਾਡੇ ਵੀਰ ਜਿਹਨਾਂ ਵੱਲੋਂ ਕਾਲੇ ਦਾ ਮਾਨ ਸਨਮਾਨ ਕੀਤਾ ਗਿਆ, ਬਾਈ ਗੋਪੀ ਹੋਰੀ ਸਾਡੇ ਵੀਰ ਰਮਣੇ ਹੋਰੀ, ਕਿਰਪਾ ਕਰਕੇ ਲਵਲੀ ਮੈਡੀਕਲ ਸਟੋਰ ਵਾਲਾ ਮੋਸਰੇ ਗਰਾਊਂਡ ਦੇ ਵਿੱਚ ਪੇਟੀ ਕਰ ਦੇਵੇ ਜਿੱਥੇ ਮੇਰੀ ਆਵਾਜ਼ ਨੂੰ ਸੁਣਦਾ ਹੈ ਸਾਡਾ ਵੀਰ। ਜਲਦੀ ਦੇ ਨਾਲ ਬੁੱਟਰ ਦੀ ਟੀਮ ਦੀ ਜਿਹੜੀ ਟੀਮ ਸੁੱਖਿਆ ਮੈਚ ਵਿੱਚ ਜਿੱਤੂਗੀ ਉਹ ਗਰਾਊਂਡ 'ਚ ਹੀ ਰਹੂਗੀ। ਇਹ ਨੋਟ ਕਰ ਲਓ, ਚਾਹੇ ਤਲਵੰਡੀ ਜਿੱਤੇ ਜਾਏ ਜਿੱਤੇ ਬੁੱਟਰ, ਜਿਹੜੀ ਟੀਮ ਜਿੱਤ ਗਈ ਅਸੀਂ ਗਰਾਊਂਡੋਂ ਬਾਹਰ ਨਹੀਂ ਜਾਣ ਦੇਣਾ, ਉਹਦਾ ਮੈਚ ਖੋਸੇਰ ਟੀਮ ਦੀ ਟੀਮ ਨਾਲ ਹੋਣਾ ਹੈ ਫਾਈਨਲ। ਕਿਰਪਾ ਕਰਕੇ ਜਲਦੀ ਨਾਲ ਬੁੱਟਰ ਦੀ ਟੀਮ ਆ ਜਾਏ ਗਰਾਊਂਡ ਵਿੱਚ ਜੀ, ਬੁੱਟਰਾਂ ਦੀ ਟੀਮ ਜਿੱਥੇ ਮੇਰੀ ਆਵਾਜ਼ ਨੂੰ ਸੁਣ ਰਹੀ ਹੈ ਗਰਾਊਂਡ ਵਿੱਚ ਪੁੱਜ ਜਾਵੇ। ਸਰਦਾਰ ਅਮਰਜੀਤ ਸਿੰਘ ਜੀ ਕੈਨੇਡਾ ਉਧਰਲੇ ਬੰਨੇ ਪੰਜਾਬ ਲਾਈਵ ਨੰਬਰ ਬੰਦ ਜਿਹੜੀ ਦੇਖ ਰਹੇ ਹਾਂ, ਪੂਰੀ ਪ੍ਰਬੰਧ ਕਮੇਟੀ ਨੂੰ ਸਤਪਾਲ ਸਿੰਘ ਜੀ ਵੱਡੀ ਮੁਬਾਰਕ ਦੇ ਬਾਅਦ ਦੇ ਰਿਹਾ ਹੈ ਕਿ ਬਾਕੀ ਟੀਮਾਂ ਵੀ ਸਿਰੇ ਦੀਆਂ ਪੁੱਜੀਆਂ। ਉਧਰਲੇ ਬੰਨੇ ਸ਼ਿੰਦਰਪਾਲ ਸਿੰਘ ਜੀ ਗਿੱਲ ਸਾਹਿਬ ਉਹਨਾਂ ਦਾ ਵੀ ਗਹਿ ਕਦਮਾ ਧੰਨਵਾਦ ਹੈ। ਬੁੱਟਰਾਂ ਦੀ ਟੀਮ ਆਓ ਜੀ ਬੁੱਟਰ, ਉਧਰ ਹੈਰੀ ਸਾਡਾ ਵੀਰ ਤੇ ਜਸਵੀਰ ਲਾਲੂ ਬਹੁਤ ਵੱਡਾ ਪਿਆਰ ਪੁੱਜੋ ਉਹਨਾਂ ਵੀਰਾਂ ਵੱਲੋਂ, ਸੱਚੇ ਪਾਤਸ਼ਾਹ ਲੰਬੀ ਉਮਰਾਂ ਦੇਵੇ। ਜਸਵੀਰ ਲਾਲੂ ਦੇ ਨਾਲ ਹੈਰੀ ਸਾਡੀ ਜ਼ਿੰਦਗੀ ਦਾ ਪਰਮਿੱਤਰ ਵੀਰ ਹੈ, ਜਿੰਨੇ ਪ੍ਰਬੰਧਕ ਵੀਰ ਹੈ ਸਾਰੇ ਸਾਹਿਬ ਤੋਂ ਵੱਧ ਦਾ ਸੱਚੇ ਪਾਤਸ਼ਾਹ ਲੰਬੀ ਉਮਰਾਂ ਦੇਵੇ। ਮੁਬਾਰਕਬਾਦ ਅੱਜ ਦੇ ਦਿਨ ਦੀ, ਮੈਚ ਬਹੁਤ ਸੋਹਣੇ ਖੇਡੇ ਗਏ। ਉਧਰ ਗਾਗੇ ਹੋਣੀ ਸਾਡੇ ਵੀਰ ਹੈ ਉਹਨਾਂ ਵੱਲੋਂ ਵੀ ਬਹੁਤ ਵੱਡਾ ਪਿਆਰ ਪੁੱਜਾ, ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਸੱਚੇ ਪਾਤਸ਼ਾਹ ਲੰਬੀ ਉਮਰਾਂ ਦੇਵੇ ਬਾਈ ਗਾਗੇ ਹੋਣੀ ਜ਼ਿੰਦਗੀ ਦੇ ਵੀਰ ਹੈ। ਅੱਜ ਪੂਰੀ ਪ੍ਰਬੰਧਕ ਕਮੇਟੀ ਨੂੰ ਮੁਬਾਰਕਬਾਦ ਹੈ, ਮੁਬਾਰਕਬਾਦ ਹੈ ਇਕੱਲੇ ਇਕੱਲੇ ਵੀਰ ਨੂੰ, ਇਕੱਲੇ ਇਕੱਲੇ ਭਰਾ ਨੂੰ ਵੀ ਮੈਚ ਤੌਰ ਦੇ ਖੇਡੇ ਗਏ। ਜਿਹੜੇ ਟੀਮਾਂ ਅੱਜ ਦੂਰੋਂ ਪੁੱਜੀਆਂ, ਕਿਉਂਕਿ ਜਿਹੜਾ ਲੱਗਾ ਪੈਸਾ ਉਹ ਕੰਮ ਆ ਗਿਆ, ਕੀਤੀ ਮਿਹਨਤ ਕੰਮ ਆ ਗਈ, ਕੀਤੇ ਪ੍ਰਬੰਧ ਕੰਮ ਆ ਗਏ, ਸੱਚੇ ਪਾਤਸ਼ਾਹ ਦੀ ਮਿਹਰ ਹੈ। ਸੰਤ ਬਾਬਾ ਫਤਿਹ ਸਿੰਘ ਜੀ ਦੇ ਆਸ਼ੀਰਵਾਦ ਹੈ, ਬਾਬਾ ਰਣਧੀਰ ਦੀ ਬਹੁਤ ਵੱਡੀ ਕਿਰਪਾ ਹੈ। ਮੇਰੀ ਬੇਨਤੀ ਆ ਬੁੱਟਰ ਦੀ ਟੀਮ ਦੇ ਪ੍ਰੋਪਰ ਪਲੇਅਰ ਗਰਾਊਂਡ ਦੇ ਵਿੱਚ ਆ ਜਾਣ। ਪਹਿਲਾਂ ਟੀਮ ਗਰਾਊਂਡ ਦੇ ਵਿੱਚ ਤਲਵੰਡੀ ਭਾਈ ਦੀ ਜਿਹੜੀ ਫਿਰਦੀ ਦੇਖੀ ਗਈ ਹੈ, ਇਹ ਜਿਹੜਾ ਤੀਰ ਨਿਸ਼ਾਨੇ ਖੁੱਜ ਜੇ ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰ ਗਿਆ ਵਾਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰ ਗਿਆ ਵਾਰ। ਅੱਜ ਬਹੁਤ ਵੱਡੇ ਮਾਣ ਸਨਮਾਨ ਵੀ ਦਿੱਤੇ ਗਏ ਕਬੱਡੀ ਦੇ ਖਿਡਾਰੀਆਂ ਨੂੰ, ਤੇ ਕੁਝ ਮਾਣ ਸਨਮਾਨ ਅਗਲੇ ਸਾਲ ਦੇ ਲਈ ਐਲਾਨ ਹੋਏ ਹੈ ਵੀ ਅਗਲੇ ਸਾਲ ਮਾਣ ਸਨਮਾਨ ਦਿੱਤੇ ਜਾਣਗੇ। ਆਪਾਂ ਜਲਦ ਸ਼ੁਰੂਆਤ ਕਰਾਂਗੇ ਦੋਨੇ ਟੀਮਾਂ। ਇੱਧਰ ਵਕੀਲਾਂ ਵਾਲੇ ਪਿੰਡ ਦਾ ਸੋਨੀ, ਮੈਨੂੰ ਲੱਗਦਾ ਇਹ ਵੀ ਮੁੰਡਾ ਅੱਜ ਵਾਸ਼ਿੰਗ ਮਸ਼ੀਨ ਤੇ ਅੱਖ ਰੱਖੀ ਫਿਰਦਾ, ਕਿਉਂਕਿ 8 ਤਰੀਕ ਜਿਹੜੀ ਜੀਰੇ ਦੇ ਕਬੱਡੀ ਕੱਪ ਦੀ ਲੰਘ ਕੇ ਗਈ। ਇੱਕ ਦਿਨ ਦੋ ਮੋਟਰਸਾਈਕਲ ਗਏ ਹੈ ਘਰੇ, ਮਹਿੰਦਰ ਸਿੰਘ ਬੋਪਾ ਰਾਜ ਦੇ ਘਰ ਦੋ ਮੋਟਰਸਾਈਕਲ ਗਏ ਹੈ। ਇੱਕ ਮਾਰ ਸਰਦਾਰ ਵਜੋਂ ਮਿਲਿਆ, ਇੱਕ ਹਿੱਕ ਦੇ ਜ਼ੋਰ ਦੇ ਨਾਲ ਜਿੱਤਿਆ ਇਹਨੇ। ਬੁੱਟਰ ਦੀ ਟੀਮ ਆ ਗਈ, ਇਹਦੇ ਗੁਰਜੀਤ ਮਾਰੋ ਵਿਸਲ ਮੇਰੇ ਵੀਰ, ਬਿੱਲਾ ਗਾਲਬ ਜੀ, ਮਨੀ ਧੂੜ, ਪੀਰੀ ਬੱਬ ਜੀ, ਕਿਰਪਾ ਕਰਕੇ ਕਰੋ ਇਸ਼ਾਰੇ ਮੇਰੇ ਵੀਰ। ਬਿੱਲਿਆ ਤੂੰ ਕੁਝ ਵੀ ਕਰ ਸਕਦਾ, ਨਾਲ ਦੇਵ ਹੈ ਤੇ ਨਾਲ ਮਨੀ ਧੂੜ ਹੈ, ਗੁਰਜੀਤ ਹੈ, ਕਿਉਂਕਿ ਰੈਫਰੀ ਵੀ ਸਿਰੇ ਦੇ ਸੱਦੇ ਹੈ, ਸੱਚੇ ਪਾਤਸ਼ਾਹ ਦੀ ਮਿਹਰ ਹੈ। ਜਿੰਨੇ ਵੀ ਰੈਫਰੀ ਸਾਰਿਆਂ ਦਾ ਧੰਨਵਾਦ ਹੈ। ਮੈਚ ਜਲਦੀ ਸ਼ੁਰੂ ਕਰਵਾ ਦਿਓ ਕਿਰਪਾ ਕਰਕੇ, ਦੋਵੇਂ ਟੀਮਾਂ ਜਲਦੀ ਨਾਲ ਪਾਸੇ ਮੰਨ ਲੈਣ। ਖਿਡਾਰੀ ਵੀ ਪੰਜਾਬ ਦੇ ਵੱਖ ਵੱਖ ਪਿੰਡਾਂ ਤੋਂ ਖੋਸੇਰ ਧੀਰ ਦੀ ਧਰਤੀ ਤੇ ਪੁੱਜੇ, ਰੈਫਰੀ ਦੇ ਦਰਸ਼ਕ ਵੀਰ ਵੀ ਬੜੀ ਦੂਰੋਂ ਦੂਰੋਂ ਆ ਕੇ ਕਬੱਡੀ ਦਾ ਆਨੰਦ ਮਾਣਿਆ। ਲੈ ਵੀ ਸੰਗਰੂਰ ਵਾਲਿਆ, ਮਾਣ ਵਿਸਲ ਮੇਰੇ ਵੀਰੋ, ਲੋਕ ਬੋਲੀਆਂ ਵਿੱਚ ਜ਼ਿਲ੍ਹੇ ਮੋਗੇ ਤੇ ਸੰਗਰੂਰ ਦਾ ਤੇ ਪਟਿਆਲੇ ਦਾ ਨਾਮ ਕਿ ਜਿੰਦ ਮਾਈ ਜੇ ਚੱਲਿਓ ਸੰਗਰੂਰ, ਉੱਥੋਂ ਘੱਗਰਾ ਲਈ ਜ਼ਰੂਰ, ਜਿੰਦ ਮਾਈ ਜੇ ਚੱਲਿਓ ਸੰਗਰੂਰ। ਲੈ ਵੀ ਸੰਗਰੂਰ ਵਾਲਿਆ, ਮਾਣ ਵਿਸਲ ਆ ਜਾਂਦਾ,
ਨਾਲ ਪਿੰਡ ਵਾਲਿਆ ਜਲਦੀ ਨਾਲ ਜੱਸੀ ਵੀਰ ਆਪਾਂ ਟੀ ਸ਼ਰਟ ਉਤਾਰੀਏ ਕਿਉਂਕਿ ਦੂਜੇ ਦਿਨ ਦੀ ਸ਼ੁਰੂਆਤ ਹੋ ਗਈ ਮੇਰੇ ਵੀਰੋ। ਕੱਲ ਵੀ ਕਬੱਡੀ ਦਾ ਟੂਰਨਾਮੈਂਟ ਹੈ, ਪਰਸੋਂ ਵੀ ਕਬੱਡੀ ਦਾ ਟੂਰਨਾਮੈਂਟ ਹੈ। ਕੁੱਲ ਮਿਲਾ ਕੇ 20 ਤਰੀਕ ਤੱਕ ਜਿਹੜੇ ਕਬੱਡੀ ਦੇ ਟੂਰਨਾਮੈਂਟ ਚੱਲਣੇ ਆ ਮੇਰੇ ਵੀਰੋ, 20 ਤਰੀਕ ਤੱਕ। ਉਦੋਂ ਬਾਅਦ ਮਰੀਕ ਦੇ ਮੂਰੇ ਦੀ ਕਹਿੰਦੇ ਵੀ ਕੈਨੇਡਾ ਸ਼ੁਰੂ ਹੋ ਜਾਣੀ ਹੈ, ਮੱਝ ਵਿੱਚ 9 ਮਈ ਨੂੰ ਪਹਿਲਾ ਮੈਚ ਹੈ। ਉਹ ਵੀ ਕਹਿੰਦੇ ਸ਼ਹੀਦ ਬਾਬਾ ਵੀਰ ਸਿੰਘ ਜੀ, ਇਹਦੇ 365 ਮੇਲੇ ਇੱਕ ਦਿਨ ਵਿੱਚ ਲੱਗਦੇ ਹੈ, ਉਹ ਪੰਜਾਬ ਦੇ ਵੱਖ ਵੱਖ ਪਿੰਡਾਂ ਵਿੱਚ ਲੱਗਦੇ ਹੈ। ਉਹ ਮਾਝੇ ਦੀ ਸਾਡੀ ਕੈਨੇਡਾ ਸ਼ੁਰੂ ਹੋ ਜਾਣੀ ਹੈ। ਲਾ ਮੇਰੇ ਵੀਰੇ ਮਾਰੋ ਵਿਸਲ, ਲੈ ਕਰ ਵੀ ਪ੍ਰੀਖਿਆ। ਉਹ ਟੀਮਾਂ ਦੇ ਵਿਚਕਾਰ ਪੈਂਦੀ ਇੱਕ ਵੱਡੀ ਦੀ ਗੱਲ, ਉਹਦੇ ਟੀਮਾਂ ਦਾ ਮੈਚ ਚੱਲਣ ਲੱਗਾ। ਕਈ ਵਾਰੀ ਮੈਂ ਗੱਲ ਕਰਦਾ ਉਹਨਾਂ ਵੀ ਬੂਟੇ ਨੂੰ ਸਾਡੀ ਉਮਰ ਵੀ ਲੱਗ ਜੇ, ਸੋਚਿਆ ਨਹੀਂ ਸੀ ਕਿਤੇ ਮਾਝੇ ਦੇ ਇੰਨਾ ਮਾਣ ਕਰਦੇ, ਇੰਨਾ ਪਿਆਰ ਦਿੰਦੇ ਆ, ਨਹੀਂ ਸੀ ਸੋਚਿਆ ਕਿਤੇ। ਕਿਉਂਕਿ ਅੱਜ ਵੀ ਟੀਮਾਂ ਮਾਝੇ ਦੇ ਵਿੱਚ ਤਾਬੇ ਵਰਗੇ, ਝੜਕੇ ਦੇ ਪੱਪੂ ਵਰਗੇ ਪੁੱਜੇ ਸਨ, ਹਮੇਸ਼ਾ ਰੇੜੀ ਰਹਾਂਗੇ ਇਸ ਵੀਰ ਦੇ ਜਿਹਨੇ ਧਰਤੀ ਦੇ ਦਰਸ਼ਨ ਕਰਵਾਏ ਤੇ ਉਹਨਾਂ ਲੋਕਾਂ ਨੇ ਪਿਆਰ ਦਿੱਤਾ ਸਾਰੀ ਉਮਰ ਇਸ ਵੀਰ ਦੇ ਰੇੜੀ ਰਹਾਂਗੇ। ਸੱਚੇ ਪਾਤਸ਼ਾਹ ਲੰਬੀ ਉਮਰ ਦੇਵੇ। ਇੱਧਰ ਸਾਡੇ ਸੀਨੀਅਰ ਕਮੈਂਟੇਟਰ ਹੈ ਗੁਰਚਰਨ ਸੁਨੇਹਰ ਜੀ, ਨਾਲ ਸਾਡਾ ਛੋਟਾ ਵੀਰ ਹੈ ਅਰਸ਼, ਜ਼ਿੰਦਗੀ ਦਾ ਪਰਮਪਿੱਤਰ ਵੀਰ ਹੈ। ਲਓ ਸਾਰੇ ਰਾਜਾਂ ਵਾਲੇ ਪਿੰਡ ਦਾ ਸੁੱਖਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਪਹਿਲੇ ਦਿਨ ਜਿੱਦੇ ਬੂਟਿਆਂ ਮਾਝੇ ਭੇਜਿਆ ਕੱਚੇ ਪੱਕੇ ਤੇ, ਆਹ ਮੁੰਡਾ ਮੈਨੂੰ ਮਿਲਿਆ ਸੀ ਨਾਲ ਡੀਪੀ ਸਾਹਿਬ ਲਈ। ਲਓ ਸਾਹਮਣੇ ਦੇਖੋ ਸੁੱਖਾ ਰਾਜਾਂ ਵਾਲੇ ਪਿੰਡ ਦਾ ਕਬੱਡੀ ਮੋੜਾ ਸਿਰ ਦੇ ਮੈਦਾਨ ਦੇ ਵਿੱਚ ਗੱਭਰੂ ਦੀ ਪੈਂਦੀ ਹੈ ਕਬੱਡੀ। ਉੱਧਰ ਬੀਤੇ ਦੇ ਡੈਡੀ ਜੀ ਸਰਦਾਰ ਦਰਸ਼ਨ ਸਿੰਘ ਜੀ, ਉਹਨਾਂ ਵੱਲੋਂ ਅਰਸ਼ ਦੇ ਲਈ ਤੇ ਗੁਰਚਰਨ ਦੇ ਲਈ ਬਹੁਤ ਵੱਡੇ ਪਿਆਰ ਪੁੱਜੇ ਹੈ, ਆਪਾਂ ਧੰਨਵਾਦ ਕਰਾਂਗੇ। ਕਬੱਡੀ ਫਤਿਹਗੜ੍ਹੀ ਹੈ ਜੋਤੀ ਦੀ ਤੇ ਮੈਚ ਤੇ ਯਾਰ ਉਧਰੀਆਂ ਨੇ ਵਾਲਾ। ਲਓ ਫਤਿਹਗੜ੍ਹ ਪਿੰਡ ਹੈ ਨੌਜਵਾਨ ਦਾ ਖੇਡ ਮੈਦਾਨ ਵਿੱਚ, ਕਿਤੇ ਫਤਿਹਗੜ੍ਹ ਸਾਹਿਬ ਦੀ ਗੱਲ ਹੁੰਦੀ ਹੈ, ਕਿਤੇ ਆਨੰਦਪੁਰ ਸਾਹਿਬ ਦੀ ਗੱਲ ਹੁੰਦੀ ਹੈ, ਤਾਂ ਮਿਲ ਜੇ ਕਲਗੀਧਰ ਵਰਗਾ ਜੀ ਨੂੰ, ਸਾਹਿਬ ਕੌਰ ਜੀ ਮਾਂ ਮਿਲ ਜੇ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਆਨੰਦਪੁਰ ਸਾਹਿਬ ਦੀ ਥਾਂ ਮਿਲ ਜੇ। ਇਹ ਹੈ ਲਾਲੇ ਤਲਵੰਡੀ ਵਾਲੇ ਦਾ ਪੁੱਤਰ, ਕਬੱਡੀ ਦੇ ਖੇਡ ਮੈਦਾਨ ਵਿੱਚ ਰਮਨਾ ਤਲਵੰਡੀ ਦਾ ਖੇਡ ਮੈਦਾਨ ਵਿੱਚ ਦੇਖਾਂਗੇ। ਯਾਰੋ ਮੁੰਡਿਆਂ ਦਾ ਪਿੰਡ ਤਲਵੰਡੀ, ਘਰ ਦੇ ਵਿੱਚ ਮੈਦਾਨ ਦੇ ਝੰਡੀ ਪਾਉਂਦੇ ਪੂਰੀ ਖੁੱਟ ਪਈ। ਇੱਕ ਲਾਲੇ ਦਾ ਭਤੀਜਾ ਦੂਜਾ ਪੁੱਤਰ ਹੋਈ, ਮੁੰਡੇ ਜੱਫੇ ਲਾਲਾ ਲੈਂਦੇ ਮੇਲਾ ਲੁੱਟ ਗਈ, ਮੁੰਡੇ ਜੱਫੇ ਲਾਲਾ ਲੈਂਦੇ ਮੇਲਾ ਲੁੱਟ ਗਈ। ਇੱਧਰ ਆ ਜੱਸੀ ਚੰਬਾ ਦੀ ਧਰਤੀ ਦਾ ਨੌਜਵਾਨ, ਕਹਿੰਦੇ ਇਹਨੇ ਵੀ ਜਲਾਲਾਬਾਦ ਦੇ ਕਬੱਡੀ ਕੱਪ ਦੇ ਤਹਿਲਕਾ ਬਚਾਇਆ ਆਪਣੀ ਖੇਡ ਦਾ। ਉੱਧਰ ਕਹਿੰਦੇ ਰਸੂਲਪੁਰੀ ਆ ਨੌਜਵਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ, ਕਹਿੰਦਾ ਰਸੂਲਪੁਰੀ ਹੈ। ਉੱਧਰ ਚਾਰ ਜਾਸੀ ਹੈ ਤਲਵੰਡੀ ਭਾਈ ਦੀ ਸਟਾਪ ਲੈਣ, ਕਹਿੰਦੇ ਸਿਰੇ ਦੀ ਸਟਾਪ ਲੈਣਾ। ਲਓ ਸਾਹਮਣੇ ਪਿੰਡੇ ਦੀ ਪੈਂਦੀ ਹੋਈ ਕਬੱਡੀ, ਬੱਲੇ ਬੱਲੇ ਜਸਵੀਰ ਸਿੰਘ ਜੀ ਚੇਅਰਮੈਨ ਤੇ ਜਗਦੇਵ ਸਿੰਘ ਜੀ ਸਾਡੇ ਵੀਰ, ਕੋਲ ਸਾਹਿਬ ਫਿੱਡੂ ਦੇ ਫਾਦਰ ਸਾਹਿਬ, ਸਾਡੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਮਾਇਆ ਦੇ ਕਬੇ ਪੇਦੇ ਕਰਦੀ ਹੈ। ਇਹ ਹੈ ਵਕੀਲਾਂ ਵਾਲੀ ਦੀ ਧਰਤੀ ਦਾ ਮਾਂ ਭਜਨ ਕੌਰ ਦਾ ਪੁੱਤਰ ਮਹਿੰਦਰ ਸਿੰਘ ਜੀ ਬੋਪਾ ਰਾਏ ਮਾਨ ਕਰਦੇ ਹੈ। ਆਹ ਖਿਡਾਰੀ ਦੀ ਜੇ ਮੈਂ ਦਾਸਤਾਨ ਦੱਸਾਂ ਮੇਰੇ ਵੀਰੋ, ਇਹ ਖਿਡਾਰੀ ਬੱਸ ਦਾ ਡਰਾਈਵਰ ਰਿਹਾ। 2008 ਦੇ ਕਰੀਬ ਦੇ ਵਿੱਚ ਇਹ ਨੌਜਵਾਨ ਮਾਝੇ ਦੀ ਧਰਤੀ ਤੇ ਕਬੱਡੀ ਖੇਡਿਆ। ਅੱਜ ਇਹ ਨੌਜਵਾਨ ਦਾ ਟਰਾਲਾ ਚੱਲਦਾ, ਮੋਟਰਸਾਈਕਲ ਮਿਲ ਗਿਆ, ਕਬੱਡੀ ਦਾ ਮਾਣ ਸਨਮਾਨ ਹੈ। ਰੱਜ ਕੇ ਖੜਾਈ ਗਰੀਬੀ ਮੁੰਡੇ ਨੇ ਦੁੱਖ ਵੜਿਆ ਝੱਲੇ, ਰਾਜਾਂ ਵਾਲੀ ਮੁੰਡੇ ਦੀ ਅੱਜ ਕਬੱਡੀ ਵਿੱਚ ਆ ਬੱਲੇ ਬੱਲੇ। ਇਹ ਨੌਜਵਾਨ ਕੈਨੇਡਾ ਵੀ ਖੇਡਿਆ ਹੈ, 3 ਮੋਟਰਸਾਈਕਲ ਮਿਲ ਗਏ ਹੈ, ਅੱਜ ਕਬੱਡੀ ਦਾ ਵੱਡਾ ਮਾਣ ਹੈ। ਕਿਉਂਕਿ ਜੋ ਬੰਦਾ ਦਿਲੋਂ ਕੰਮ ਕਰਦਾ ਪਰਮਾਤਮਾ ਮਿਹਨਤ ਨੂੰ ਫਲ ਲਾਉਂਦਾ, ਬੰਦੇ ਦਾ ਇੱਕ ਪਿਆਰ ਹੀ ਚੇਤੇ ਰਹਿ ਜਾਂਦਾ, ਹੋਰ ਭਲਾ ਕੀ ਬੰਦਾ ਇੱਥੋਂ ਲੈ ਜਾਂਦਾ। ਉਹ ਬਾਹਰ ਕੱਫੜ ਤੋਂ ਖਾਲੀ ਹੱਥ ਸ਼ਿਕੰਦਰ ਦੇ ਜੇ ਜਾ ਸਕਦਾ ਤਾਂ ਉਹ ਵੀ ਨਾਲ ਕੁਝ ਲੈ ਜਾਂਦਾ। ਉਹ ਤੁਰਿਆ ਫਿਰਦਾ ਪਿੱਛੇ ਕਿਸੇ ਦੀ ਤਾਕਤ ਹੈ, ਜਿੰਨੇ ਝੱਖੜ ਝੁੱਲੇ ਬੂਟਿਆ ਕਰਦਾ ਢਹਿ ਜਾਂਦਾ, ਜਿੰਨੇ ਝੱਖੜ ਝੁੱਲੇ ਕਰਦਾ ਢਹਿ ਜਾਂਦਾ। ਚੱਲ ਵੀ ਜੱਸੀ ਪਾ ਵੀ ਕਬੱਡੀ ਨੌਜਵਾਨ, ਜੱਸੀ ਚੱਡਾ ਵਾਲਾ ਗੱਭਰੂ ਕਬੱਡੀ ਪਾਉਣ ਦੀ ਤਿਆਰੀ ਕਰਦਾ ਖੇਡ ਦੇ ਮੈਦਾਨ ਦੇ ਵਿੱਚ। ਉਧਰ ਕਹਿੰਦੇ ਦਿਨ ਚੜ੍ਹਨ ਦੇ ਵਿੱਚ ਵੀ 25 ਕੁ ਮਿੰਟ ਬਾਕੀ ਹੈ, ਕਿਉਂਕਿ ਉਹ ਕਹਿੰਦੇ 11 ਤਰੀਕ ਚੱਲ ਪੈਣੀ ਹੈ, 25 ਕੁ ਮਿੰਟ ਬਾਕੀ ਹੈ, ਦਿਨ ਚੜ੍ਹ ਜਾਣਾ, 12 ਵੱਜਣ ਵਾਲੇ ਆ। ਉਧਰ ਦੇਖੋ 4 ਜਾਫੀ ਹੈ, ਪੂਰੀ ਬੱਲੇ ਬੱਲੇ ਖੇਡ ਦੇ ਮੈਦਾਨ ਦੇ ਵਿੱਚ ਹੈ। ਲਓ ਦੇਖੋ ਕੌਣ ਜਾਫੀ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ। ਲਓ ਜੱਸੀ ਬਹੁਤ ਤਕੜਾ ਪੁਆਇੰਟ ਜੋੜਦਾ ਹੋਇਆ ਆਪਣੀ ਟੀਮ ਦੇ ਲਈ। ਚੱਲ ਵੀ ਜੋਤੀ ਪਾ ਵੀ ਕਬੱਡੀ ਨੌਜਵਾਨ, ਉਧਰ ਦੇਖੋ ਸਾਹਮਣੇ ਜੋਤੀ ਫਤਿਹਗੜ੍ਹ ਕੋਟਾਲੇ ਦੀ ਧਰਤੀ ਦਾ ਨੌਜਵਾਨ ਕਬੱਡੀ ਕਬੱਡੀ ਕਰਦਾ ਹੋਇਆ। 4 ਜਾਫੀ ਉਹਦੇ ਤਲਵੱਡੀ ਵਾਲੇ, ਚਾਰਾਂ ਦੇ ਵਿੱਚ ਪੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ ਟੀਮ ਦੇ ਲਈ। ਸਰਦਾਰ ਅਮਰਜੀਤ ਸਿੰਘ ਜੀ ਕੈਨੇਡਾ ਵੱਡੇ ਮਾਇਆ ਦੇ ਕਿਸੇ ਕੋਈ ਕਰਦੇ ਹੈ। ਗੁਰਵਿੰਦਰ ਸਿੰਘ ਜੀ ਪੱਪੀ ਪ੍ਰਧਾਨ, ਕਮਲਪਾਲ ਸਿੰਘ ਜੀ ਸਾਡੇ ਵੀਰ ਡੈਰੀ ਵਾਲੇ ਦੇ ਨਾਲ, ਬਾਈ ਗਾਂਧੀ ਸੇਖੋ ਜੀ ਸਾਡਾ ਵੀਰ, ਦਰਸ਼ਨ ਹੀਰੋ ਤੇ ਬਾਘਾ ਕਬੱਡੀ ਖਿਡਾਰੀ ਬਾਈ ਲਾਲੂ ਜੀ, ਨਾਲ ਸਾਡਾ ਵੀਰ ਜੱਗਾ ਹਰਪਾਲ ਸਿੰਘ ਜੀ ਪਾਲਾ, ਔਰ ਗੁਰਸੇਵ ਸਿੰਘ ਜੀ, ਸਤਪਾਲ ਸਿੰਘ ਜੀ ਡੈਰੀ ਵਾਲੇ, ਨਿਰਮਲ ਸਿੰਘ ਜੀ, ਜਸਵੀਰ ਸਿੰਘ ਜੀ ਮੈਂਬਰ ਪੰਚਾਇਤ ਤੇ ਸਮੁੱਚੀ ਐਨਆਰਆਈ ਜਿਹੜੀ ਪ੍ਰਬੰਧਕ ਜਿਹਨਾਂ ਨੇ ਮਾਇਆ ਦੇ ਕਿਸੇ ਤੋਂ ਕੀਤੇ ਹੈ, ਉਹਨਾਂ ਵੀਰਾਂ ਦਾ ਧੰਨਵਾਦ ਕਰ ਰਹੇ ਹਾਂ। ਸਾਰੇ ਵੀਰ ਪਰਮਾਤਮਾ ਕਰੇ ਇਸੇ ਤਰ੍ਹਾਂ ਹੀ ਵਸਦੇ ਰਹਿਣ, ਕਬੱਡੀ ਦੇ ਮਾਧਿਅਮ ਕਰਵਾਉਂਦੇ ਰਹਿਣ। ਰਾਜਾਂ ਵਾਲੀ ਆ ਦਰਸ਼ਨ ਸਿੰਘ ਦਾ ਪੁੱਤਰ ਹੈ,
कहते बलजीत के पिता का नाम भी दर्शन सिंह है जिहड़ा कनेडा के विनीपैग शहर बस गया है। कबड्डी ने बड़ा कोई दिता मेरे लिए उधरले बने देखा जो छीरे की पाई हुई कबड्डी ने जुड़ीए फिर मैदान रसूलपुर पिंड है नौजवान का नहीं तू शहर जगरामा उत्ते कहर सुटिया भी तबसता नहीं कौन के जमार सुटिया भी तू शहर जगरामा उत्ते कहर सुटिया भी तबसता ही कहो के जमार सुटिया यही मुंडा कहते लुधियाने वाला तहसील जगराओ वाला रसूलपुरिया यह है शीरा रसूलपुरिया जप्पा खा बैठा उसे कहते लाले के भतीजे खोसा रणधीर की टीम ग्राउंड में आ जाए खोसा रणधीर हाथ रन के बेनती है फाइनल मैच लिए खोसा रणधीर पुजे जी टीम जित गई उन्हें ग्राउंड से बाहर नहीं जाना सरदार दर्शन सिंह जी साड़ी जिंदगी दे सत्कार जो वीर दे फादर साहब अज मिस भी करते हैं बलजीत को बाघा भीर जिम्मेवारियां निभा रहे हैं दर्शन सिंह जी हीरो री साड़ी जिंदगी दे परमित्र इधर सरदार कुलवंत सिंह री बैठे है करणपाल कोने री बैठे है सारे भरावां दा आपां धन्नवाद करांगे मैं खेड मैदान विच देखांगे मुंडा तलवंडी वाला मैं चादर कढ़दी वे ते पांदी वेला साडे पिंड दे स्टेशन ते ना रुतदियां रेला साडे पिंड दे स्टेशन ते ना रुतदियां रेला मेरा धर्मी पावल नहीं कोटा दा राजा मैं आके बापू नूं रेला रखवावां मैं चादर कढ़दी वेदी वेला साडे पिंड दे स्टेशन ते ना रुतदियां रेला इधर देखो सामने नौजवान राजा वाले पिंड का सुखा कबड्डी पाउंदा होया फतेहगढ़ पंज तूर दे लागे पिंड है मुंद्रा दे लागे पिंड है भैड़ी दे लागे पिंड है मेलक दे लागे पिंड है राजा वाले पिंड का सुखा बाहर कबड्डी पॉइंट जोड़ता अपनी टीम के लिए। हैलो तलवंडी आए हो सानू पता लग गया थोड़ा भी तुम भी रले है तुम तो मर जाने उन्हें मैंने पता खेड वास्ते रोज वे टूर्नामेंट थोड़ा ऐ दर्शक बहुत ज्यादा नेरे थोड़ी बात बैठे हैं तुम डरे हो ना मेरे भाई टूर्नामेंट विखाओ आप वधिया विखाना हाँ रलना नहीं मेरे भाई कहने भी सानू दर्शकों ने दसता हाँ बुढ़िया के धाले टिप्पे खड़ के नहीं आ गए तो गलत गल यारो कदों में चला गए यह तो कम दी है यारो गल कदों में चला गए उधर सामने मैं खोसिया वाले इतने वो गल है कहते कामा कामा ते वेला वेला हों पैसा पैसा ते ढेला ढेला हों ट्रक ट्रक ते ठेला ठेला हों अंब अंब ते केला केला हों बकरा बकरा ते लेला लेला हों गुरु गुरु ते केला केला हों गुरु गुरु के चेला चेला होंगे उधर देखो सामने नौजवान भी पैदी कबड्डी खेल रहे मैदान दो नंबर को पढ़ के करारे हथ पाए हैं मोडे रे नौजवान कह रहे जसवी भाजा होगा बैठ लेके अपनी टीम दे ले चल भी ज्योति पारी कबड्डी नौजवान का गढ़ वाला समाप्त मैं भी तलवंडी वाले बिचे रहना ग्राउंड से कि टीम जित गई सारी बात जावे तलवंडी जित गई लगता मैं अकाउंट किए थी पैंट भी तलवंडी जित गई है मेंबर साहब आओ मेरे वीर खोसा रणधीर की टीम फाइनल मैच होगा लै भी तेरी डिमांड बाबे पूरी कर दे है क्योंकि वीर ने गल कही सी हां मेरे वीर जल्दी दे नाल लै भी सरहेवी साहब अगली माइक तो गल तुसी कर रही है ते जुत्तियां वाला बाबे साझा करी जाने जाते जाते क्योंकि परमात्मा की मेहर लोग प्यार बड़ा करते इस चीज को जल्दी दे नाल खोसा तलवंडी गगन नौजवानों लंगोटे ढिले करके नाल ही घस लो क्योंकि खिलाड़ियों ने अरदास बेनती करनी होंदी है क्योंकि परमात्मा की रजा तो बिना कुछ भी नहीं होंदा मैं करदा फिरदा बंदा पता नहीं किदण हवा का बल्ला बन के उठ जाना ला जुत्तियां वाला शेर जुत्तियां वाला शेर सुना दें भाई कोई गल नहीं सुन लियो जुत्तियां तो विचारियां जुत्तियां ने जुत्तियां का की है जुत्तियां तो विचारियां जुत्तियां ने जुत्तियां का की है बैरी दियां होण भावें यार दियां जुत्तियां गर्मी ते सर्दी नूं पैरां तों बचाउंदियां ने कई मील सफर गुजार दियां जुत्तियां लुच्चा लफंगा जद कोई कुड़ियां नूं छेड़दा ए झटदे ने पैरां तों उतार दियां जुत्तियां खाण वाला जानदा जा मारन वाला जानदा माड़ा चंगा कुछ नहीं विचार दिया जुत्तियां बुश होवे भावे बुश का प्या हो पलां विच जित मिट्टी उतार दिया जुत्तियां वो लीडरां नूं जिंदगी च कदी कदी पैंदियां ने लोकां सर सदा
सरकार दियां जुत्तियां मंदर मस्जिद गुरुद्वारे बाहर जुत्ती ला के सर ते चक्की फिरदे हो घर दियां जुत्तियां ये केड़ियां जुत्तियां मैं एसी लाता मैं कूलर लाता मैं 20000 रुपया गुरु के गोल च पाता मंदर मस्जिद गुरुद्वारे बाहर जुत्ती ला के सर ते चक्की फिरदे हो घर दियां जुत्तियां ना दिसे ना सुने खड़ाक पाई इन्हां दा वजदियां जदों पर्व दगार दियां जुत्तियां इंग्लैंड कनेडा अमेरिका दे जदों टूर कर आई दा यार बेली मंगदे ने बाहर दियां जुत्तियां सा रब दी मैनूं बड़ा चेते आउंदियां ने बापू बेबे मारियां प्यार दियां जुत्तियां बापू बेबे मारियां प्यार दियां जुत्तियां गल वधिया लगी ते ताड़ी मार दो दोवें जिहड़ियां टीमां ग्राउंड विच आ जाण साडे वड्डे वीर बाइक ते गुरचरण सनेहर ते मरी खुशा गुरचरण सनेहर ते अर्श उमरिया नाल ही पूरी प्रबंध कमेटी मेरे वीर सारी जिहड़ी खुशसरती दी प्रबंध कमेटी है जे किसे दी शान दे खिलाफ ਇਹ ਜਵਾਨ ਚੋਂ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ ਉੜਦੇ ਬਹਿੰਦੇ ਸ਼ਾਮ ਸਵੇਰੇ ਵਾਹਿਗੁਰੂ ਕਹਿੰਦੇ ਬਖਸ਼ਣ ਹਾਰਿਆ ਬਖਸ਼ ਲਈ ਤੈਨੂੰ ਬਖਸ਼ਣ ਆ ਰਿਹਾ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀ ਬੇਨਤੀ ਹੈ ਕਿਰਪਾ ਕਰਕੇ ਟੀਮਾਂ ਜਲਦੀ ਪਹੁੰਚੀਆਂ ਨੇ ਖੇਡ ਦੇ ਮੈਦਾਨ ਦੇ ਵਿੱਚ ਟੀਮਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ ਟੀਮਾਂ ਜਲਦੀ ਆ ਜਾਣ ਗਰਾਊਂਡ ਦੇ ਵਿੱਚ बहुत तगड़ा मुकाबला बहुत जल्द शुरुआत करांगे आपां खेड ग्राउंड दे विच दोनों टीमां जल्द पुज्जणगियां मेरी बेनती है दोनों टीमां जल्दी आ जाण वीर जी बेनती है दोनों टीमां नूं बेनती है हुण जे दूजे दिन आए फायदा नहीं कोई मेरी बेनती है जे 10 तरीक ही आ जाओ कृपा करके